शिमारू के नए वीडियोस के लिए सब्सक्राइब कीजिए और बेल आइकन को दबाना ना भूलें। पाजो पाजो बेगना पाजो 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 जाओ जी, मैं भी बोली पौनी है। वो आए करा इनु इथे आए फड़ पोच के आ गया मैं। एक मिनट च एक मिनट इथे ता सारे कार विहार आप ही करने पेंदे ने। इथे ता सारे कार विहार आप ही करने पेंदे ने। आजा हज ता बाड़ियां रस्मां रहदियां ने, सारियां मैं आपे करूंगा। हसनियां मुंह च फुल गिरदे ने। इथे रुक जा जट्टा, तू ब्याह करा के चंगा नहीं कीता। ओए ब्याह करा के भी कदे किसे दा चंगा होया माई, तेरे नाल मैं ब्याह करवाया। ओए मैनू की अर्जुन अवार्ड मिल गया, फिर दोबारा क्यों करवाया मत जानिया। क्योंकि तेरी पुरानी 1971 दी शक्ल देख देख के मैं अक चुका सी। ऐसे करके मैं नीलियां अखां वाला लेंज पवाया। कुछ शर्म कर, जवाक तेरे बराबर दे हो गए ने। ऐदे जवाक भी बराबर दे होंगे मुटियारे, तू देख दी जाई। पूरे 4 सालां दे विच जे तेरे जवाकां तो वड्डे ना किते ना, ता मैनू भी रूप मोहम्मद खान सिंह संधु ना आखी ते मेरी बेगम नू रजिया। मैं तेरे ब्याह नू अग ला दूंगी जट्टा। पहला अपने अंदर जेड़ी अग मच रही है ना, पंपड़ बल रहे ने, एनू बुझा ले जेलदारनी। मेरी गल कल खोल के सुन ला जट्टा, एनू जित्थों लेके आया है उत्थी वापस ला जा। नहीं, उस घर दे विचों एदी डोली उठी सी। इस घर दे विचों एदा जनाजा जाऊगा, जनाजा। तू बिल्कुल सही कहा जट्टा, इस घर दे विचों जनाजा ही निकलूगा। पर तेरे तो बाद मैं ता कहनी है ओ बचोला मर जाए जिन्हें तेरा ब्याह करवाया है। मैं ता 4 भी करवा सकता क्योंकि मैं मुसलमान बन गया, रूप मोहम्मद खान सिंह संधु है। मैं मर जावा, तू ए सौकण दे पीछे अपना धर्म बदल लिया है। मैं इस दे पीछे तैनू छड़ सकदा, अपने बच्चा नू छड़ सकदा, पूरे परिवार नू छड़ सकदा, पर रजिया नू नहीं छड़ सकदा। अच्छा, हाँ हुण मैं देख दी है भई इस घर दे विच कौन रहंदा है, रूप मोहम्मद खान सिंह संधु जा तेरी बेगम। हाय हाय हाय, तू ता महारानी है इस घर दी महारानी। हाय खासे दी तू मालकन, संदूक दी बेबियाले दी तू मालकन। गल सुन ले, तू कदे डरी ना, ओनू दासी बना के रखी, नौकरानी आहो तेरी नौकरानी। हुक्म चलाया करी हुक्म। मिंता जी तुसी चाहिए दियो, मैं भला कुत्ती जनानी तो की लेना। हाय मेरी बेग में ठंड पाती धर्म नाल कालज च, डरी ना पुरान रोब रखी। ओ एही जी भौंकण वाली जनानी है, कर कुछ नहीं सकदी। मैं सब कुछ कर सकदी हां। तू देखी ते जाई कि मैं सारे टब्बर दा चक्कर झुंडा घुमानी हां मैं। हाय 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 हाय, नी खुश कीता नी मेरी ताली बानने। इस तो पहला कि सहवा सानू मारे, मैं सहवा दे तीरे तोड़ दनी हां।
ਮੇਰੀ ਗੱਲ ਸੁਣ ਲੈ, ਤਾਲੀਬਾਨ ਵਾਂਗੂ ਘਰ ਨੂੰ ਜੰਗ ਦਾ ਮੈਦਾਨ ਬਣਾ ਕੇ ਰੱਖੀ, ਉਹ ਐਡੀ ਕੁ ਛੁਰਲੀ ਛੱਡੂਗੀ, ਇਧਰੋਂ ਗ੍ਰਨੇਡ ਛੱਡੀ, ਬੰਬ ਸਿੱਟੀ, ਬਰੂਦ ਨਾਲ ਤਬਾਹ ਕਰਦੀ ਉਹਨੂੰ। ਹਾਏ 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 ਮੇਰਿਆ ਮੱਕਣਿਆ, ਕਸਮ ਹੈ ਗੰਗਾ ਮਈਆ ਕੀ, ਇਸ ਯੁੱਧ ਕੋ ਖਤਮ ਕਰਨੇ ਕੇ ਲੀਏ ਦੁੱਧ ਹੀ ਕਾਫੀ ਹੈ। ਰਜੀਆ ਮੈਂ ਤੈਨੂੰ ਇੰਨਾ ਪਿਆਰ ਕਰਦਾ ਨਾ, ਹੁਣ ਤਾਂ ਮੌਤ ਵੀ ਆ ਜੇ ਮੈਨੂੰ ਕੋਈ ਪਰਵਾਹ ਨਹੀਂ। ਆ ਲਓ ਜੀ ਦੁੱਧ ਪੀਓ। ਕਿਤੇ ਅੱਜ ਨਾਗ ਪੰਚਮੀ ਤਾਂ ਨਹੀਂ ਹੈਗੀ? ਨਾ ਜੀ, ਅੱਜ ਤਾਂ ਸੁਹਾਗ ਰਾਤ ਪੰਚਮੀ ਹੈ। ਹਾਏ ਹਾਏ ਰਜੀਆ ਬੇਗਮ, ਮੈਂ ਤੈਨੂੰ ਕਿਹਾ ਸੀ ਨਾ ਸਿੰਦਰ ਦਿਲ ਦੀ ਨੀ ਮਾੜੀ, ਹੈ ਬਸ ਮੂੰਹ ਦੀ ਬੜਬੋਲੀ ਹੈ। ਸਿੰਦਰੇ ਧਰਮ ਨਾਲ ਨਾ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਤੇਰਾ ਨਾਮ ਨਾ ਪਹਿਲੇ ਨੰਬਰ ਤੇ ਆਊਗਾ ਕੁਰਬਾਨੀ ਵਿੱਚ। ਔਰਤ ਹਰੇਕ ਕੁਰਬਾਨੀ ਦੇ ਸਕਦੀ ਹੈ, ਪਰ ਆਪਣੇ ਪਤੀ ਦਾ ਬਟਵਾਰਾ ਨਹੀਂ ਸਹਿ ਸਕਦੀ। ਦੇਖਿਆ ਤੁਸੀਂ ਦੋਵੇਂ ਭੈਣਾਂ ਨਾ ਆਪਸ ਦੇ ਵਿੱਚ ਮਿਲ ਜੁਲ ਕੇ ਰਿਹਾ ਕਰੋ, ਹੈ ਹੁਕਮ ਚਲਾਇਆ ਕਰੀ, ਇਹਨੇ ਤੇਰਾ ਹੁਕਮ ਮੰਨ ਲੈਣਾ। ਹੋਰ ਜੀ, ਮੈਂ ਤਾਂ ਇਹਨੂੰ ਮਹਾਰਾਣੀ ਬਣਾ ਕੇ ਰੱਖੂੰਗੀ ਤੇ ਆਪ ਨੌਕਰਾਣੀ, ਮੈਂ ਤਾਂ ਇਹਦੇ ਪੈਰ ਧੋ ਧੋ ਕੇ ਪੀਊਂਗੀ। ਹਾਏ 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 ਕਿਆ ਮਹਾਨ ਹੈ ਤੂੰ ਸਿੰਦਰੇ, ਧਰਮ ਨਾਲ ਮੇਰਾ ਦਿਲ ਜਿੱਤ ਲਿਆ, ਅੱਜ ਪਤਾ ਲੱਗਿਆ ਤੂੰ ਅਸਲੀ ਜੈਲਦਾਰਾਂ ਦੇ ਖਾਨਦਾਨ ਚੋਂ ਹੈ। ਸਿੰਦਰੇ ਮੈਂ ਤੇਰੀ ਇੱਥੇ ਵੱਡੀ ਕਰਕੇ ਫੋਟੋ ਲਾਊਂਗਾ ਤੇ ਉੱਤੇ ਹਾਰ ਪਾਊਂਗਾ। ਹਾਰ ਤਾਂ ਪਤਾ ਨਹੀਂ ਪਹਿਲਾਂ ਕਿਹਦੀ ਫੋਟੋ ਤੇ ਪੈਣੇ ਨੇ। ਹੈ ਮੈਂ ਤਾਂ ਇਹ ਕਹਿ ਰਹੀ ਹਾਂ ਜੀ ਵੀ ਤੁਸੀਂ ਆਹ ਵਾਲੇ ਹਾਰ ਲਾ ਦਿਓ, ਮੈਲੇ ਹੋ ਜਾਣਗੇ, ਤੁਹਾਡੇ ਤੀਜੇ ਵਿਆਹ ਚ ਕੰਮ ਆਉਣਗੇ ਨਾ। ਮਜ਼ਾਕ ਕਰਦੀ ਹੈ, ਬਹੁਤ ਮਜ਼ਾਕ ਕਰਦੀ ਹੈ, ਐਡੀ ਮਜ਼ਾਕਣ ਹੈ ਤਾਂ ਸਿਰੇ ਦੀ ਮਜ਼ਾਕਣ ਹੈ। ਹਾਏ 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 ਧਰਮ ਨਾਲ। ਆ ਲਓ ਦੁੱਧ ਪੀ ਲਓ, ਕਿਤੇ ਹੋਰ ਕਬੀਲਦਾਰੀ ਦੇ ਚੱਕਰਾਂ ਚ ਦੁੱਧ ਨਾ ਭੁੱਲ ਜਾਇਓ। ਆ ਦੁੱਧ ਤੁਸੀਂ ਪੀ ਲਿਓ, ਇਹ ਚ ਕਾਜੂ ਬਦਾਮ ਪਾਏ ਹੋਏ ਨੇ, ਤੇ ਆ ਦੁੱਧ ਮੇਰੀ ਛੋਟੀ ਭੈਣ ਨੂੰ ਦੇ ਦਿਓ, ਹਨਾ ਪੀ ਲਿਓ। ਨਾ ਨਾ ਪੀਵਾਂਗੇ, ਮੈਂ ਦੇਖਤਾ ਲਵਾਂ ਜਾਂਦੀ ਵਾਰ ਆਪਣੀ ਛੋਟੀ ਭੈਣ ਨੂੰ ਚੰਗੀ ਤਰ੍ਹਾਂ। ਹੁਣ ਲੈ ਨਜ਼ਾਰੇ। ਓ ਰਜੀਆ ਹੁਣ ਤੂੰ ਰੱਜ ਰੱਜ ਕੇ ਖਾ, ਰੱਜ ਰੱਜ ਕੇ ਪੀ ਤੇ ਰੱਜ ਰੱਜ ਕੇ ਜੀ, ਲੈ ਫੜ ਦੁੱਧ ਪੀ ਲੈ। ਨਾ ਜੀ ਮੈਂ ਨਹੀਂ ਪੀਣਾ। ਲੈ ਕਮਾਲ ਦੀ ਗੱਲ ਹੈ, ਉਹ ਪੀ ਤਾਂ ਸਹੀ ਸ਼ਗਨ ਹੁੰਦਾ। ਮੈਂ ਕਦੇ ਪੀਤਾ ਨਹੀਂ, ਜੇ ਤੁਸੀਂ ਕਹਿੰਦੇ ਤਾਂ ਪੀ ਲੈਣੀ ਆ। ਲੈ ਮਿੱਠਾ ਕਰ ਦੇ, ਆਏ ਹਾਏ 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 ਲੈ ਰਜੀਓ, ਪਹਿਲਾਂ ਤੇਰੇ ਵਾਲਾ ਪੀਊਂਗਾ, ਇਹਦੇ 'ਚ ਜ਼ਿਆਦਾ ਮਿੱਠਾ ਪਾਇਆ ਪਿਆ। ਹੁਣ ਮੈਂ ਆਪਦੇ ਵਾਲਾ ਪੀਊਂਗਾ, ਹਾਏ ਸਿੰਦਰੇ ਜਿਉਂਦੀ ਰਹਿ। ਜੀ ਕੀ ਹੋ ਗਿਆ? ਕੀ ਹੋ ਗਿਆ ਜੀ? ਜੀ ਦੱਸੋ ਤਾਂ ਸਹੀ ਕੀ ਹੋ ਗਿਆ, ਏਦਾਂ ਕਿਉਂ ਕਰਦੇ ਹੋ ਜੀ? ਕੀ ਹੋ ਗਿਆ? ਆਪਣੇ ਪੇਕਿਆਂ ਤੇ ਸਿੱਟ, ਉਹਨਾਂ ਦਾ ਖਾਨਦਾਨ ਤਬਾਹ ਕਰ, ਉਹਨਾਂ ਦਾ ਬੇੜਾ ਮੁੱਦਾ ਮਾਰ, ਪਰ ਕੀ ਫਾਇਦਾ, ਉਹਨਾਂ ਦਾ ਤਾਂ ਖਾਨਦਾਨ ਪਹਿਲੀ ਤਬਾਹ ਹੈ। ਤੁਸੀਂ ਕੀ ਰੀਸ ਕਰੋਗੇ ਸਾਡੀ ਜੈਲਦਾਰਾਂ ਦੀ ਨੰਗ ਬੰਦੇ? ਉਹ ਰੱਬ ਕਾਹਨੂੰ ਕਰਾਵੇ ਰੀਸ, ਹੈ ਤੜਕੇ ਆ ਜੂਗੀ, ਹੈ ਮੂੰਹ ਚੋਂ ਭਾਂਬੜ ਛੱਡਣ ਲੱਗ ਜਾਂਦੇ, ਪਤਾ ਨਹੀਂ ਕੀ ਚਾਹ ਦੇ ਨਾਲ ਬਰੂਦ ਖਾਂਦੀ ਹੈ, ਹੈ ਹੈ ਕੀ ਨਾ ਕਰ, ਮੇਰੇ ਕੋਲੇ ਸਨ 1971 ਵਰਗਾ ਮੂੰਹ ਲੈ ਕੇ ਆਈ ਨੀ, ਮੇਰੇ ਢੋਲੇ ਦਾ ਬੇੜਾ ਮੁੱਦਾ ਮਾਰਦਾ ਤੈਂ। ਮੈਂ ਲਾਉਣੀ ਆ ਤੇਰੇ ਢੋਲੇ ਨੂੰ ਅੱਗ, ਚਾ
24 ਘੰਟੇ ਬਗਾਨੀਆਂ ਤੀਵੇਂ ਦੇ ਸੁਪਨੇ ਦੇਖਦਾ ਰਹੂ। ਸ਼ਰਮ ਨਹੀਂ ਆਉਂਦੀ। ਹੁਣ ਤੇਰੇ ਦੇਖਾਂ ਤੇਰਾ ਸਿਆਪਾ ਕਰਦਾ ਨਹੀਂ, ਤੇਰਾ ਸਿਆਪਾ ਸਿਆਪਾ ਸਭ ਤੋਂ ਬੁਰਾ ਸਿਆਪਾ ਤਾਂ ਤੇਰਾ ਏ, ਤੇਰਾ ਸਿਆਪਾ ਤਾਂ ਮੈਂ ਕਰਦੀ ਆ, ਮੈਂ ਪੁੱਟਦੀ ਆ ਤੈਨੂੰ। ਹਾਏ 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 ਓਏ ਬਸ ਕਰ ਬਸ ਕਰ ਬਸ ਕਰ, ਬਾਕੀ ਝੁੱਟੀ ਆ ਕੇ ਲੈ ਲੈ, ਤੇਰੀ ਬੈਟਰੀ ਲੋ ਹੋ ਜੂਗੀ। ਲੋਕਾਂ ਨੂੰ ਮੌਤ ਆਉਂਦੀ ਹੈ, ਹਾਏ ਰੱਬਾ ਇਹਨੂੰ ਮੌਤ ਵੀ ਨਹੀਂ ਆਉਂਦੀ। ਰੁੜ ਜਾਣਾ ਪਤਾ ਨਹੀਂ ਕਿੱਥੋਂ ਰੀਚਾਰਜ ਹੋ ਕੇ ਆਉਂਦਾ। ਤੇਰੇ ਖਾਨਦਾਨ ਨੂੰ ਆਊ, ਪਹਿਲਾਂ ਜੈਲਦਾਰ ਮਰਨਗੇ, ਉਸਕੇ ਬਾਅਦ ਹਮ। ਖਬਰਦਾਰ, ਜੇ ਮੇਰੇ ਪੇਕਿਆਂ ਤੱਕ ਪਹੁੰਚ ਕੀਤੀ ਹੈ, ਸਮਝ ਗਿਆ, ਮਾਰ ਕੇ ਦੋ ਕਰ ਦੂੰ। ਉਹਨਾਂ ਤੱਕ ਪਹੁੰਚ ਕਰ ਹੀ ਨਹੀਂ ਕੋਈ ਸਕਦਾ, ਕਿਉਂਕਿ ਨਾ ਉੱਥੇ ਰਕਸ਼ਾ ਜਾਂਦਾ ਹੈ, ਨਾ ਉੱਥੇ ਕੋਈ ਸਾਈਕਲ ਜਾਂਦਾ ਹੈ, ਨਾ ਉੱਥੇ ਕੋਈ ਸੜਕ ਤਾਂ ਹੈ ਨਹੀਂ। ਐ ਲੱਗਦਾ ਜਿਵੇਂ ਸਾਲੇ ਨਰਕਾਂ 'ਚ ਰਹਿੰਦੇ ਹੁੰਦੇ ਨੇ। ਆ ਨਰਕ ਤਾਂ ਤੂੰ ਮੇਰੀ ਜ਼ਿੰਦਗੀ ਬਣਾ ਕੇ ਰੱਖਤੀ, ਜਿੱਦਣ ਦੀ ਤੇਰੇ ਘਰੇ ਆਈ ਹੈ। ਜਾ ਮਰ ਜਾ, ਮੇਰਾ ਸਿਆਪਾ ਖਤਮ ਕਰ, ਮਰ ਜਾ ਪਰੇ, ਮੈਨੂੰ ਨਜ਼ਾਰੇ ਲੈਣ ਦੇ। ਅੱਜ ਨਹੀਂ ਬਚਦੀ, ਅੱਜ ਨਹੀਂ ਮੈਂ ਬਚਦੀ, ਅੱਜ ਤਾਂ ਮੈਂ 99% ਮਤਲਬ 99% ਪੂਰਾ ਮਰੂੰਗੀ, ਪੂਰਾ। ਰੱਬ ਦੇ ਵਾਸਤੇ ਮਰ ਜਾ, ਮੈਨੂੰ ਸਿਖਾਲਾ ਕਰ ਦੇ, ਨਾਲੇ ਸਰਕਾਰ ਨੇ ਹੁਣ ਤਾਂ ਮਰਨ ਦੇ ਕਿੰਨੇ ਸਾਧਨ ਦਿੱਤੇ। ਨੀ ਧਰਨੇ ਤੇ ਮਰ ਜਾ, ਨੀ ਕਿਸੇ ਲੀਡਰ ਦੇ ਘਰ ਦੇ ਅੱਗੇ ਜਾ ਕੇ ਆਤਮਦਾਹ ਕਰ ਦੇ, ਕਿੰਨੇ ਮਰਨ ਦੇ ਸਾਧਨ ਨੇ। ਅੱਛਾ, ਆ ਮਰਨਾ ਮੇਰਾ ਕੈਂਸਰ, ਮੈਂ ਨਹੀਂ ਮਰਦੀ, ਤੂੰ ਮਰ ਜਾ। ਸਰਕਾਰ ਨੇ ਹੋਰ ਬਥੇਰੇ ਸਾਧਨ ਦੇ ਰੱਖੇ ਨੇ, ਤੂੰ ਸ਼ਰਾਬ ਪੀ ਕੇ ਮਰ ਜਾ, ਸਾਨੂੰ 5 ਲੱਖ ਤਾਂ ਮਿਲੂ, ਮੇਰੇ ਜਵਾਕਾਂ ਨੂੰ ਨੌਕਰੀ ਮਿਲੂ, ਸਾਡਾ ਵਧੀਆ ਗੁਜ਼ਾਰਾ ਚੱਲੂ। ਤੂੰ ਮਰ, ਤੂੰ ਮਰ, ਤੂੰ ਮਰ, ਤੂੰ ਮਰ, ਤੂੰ ਮਰ, ਹਾਂ ਮਰ। ਓਏ ਦੇਖ, ਓਏ ਦੇਖੋ ਲਾਡੀ, ਮੈਨੂੰ ਮੈਸੇਜ ਆ ਗਿਆ ਉਹ ਕੁੜੀ ਦਾ। ਆ ਦੇਖ, ਮੈਂ ਤਾਂ ਇਹਦੇ ਨਾਲ ਗੱਲ ਕਰਦਾ। ਆ ਚੱਕ। ਓਏ ਕੰਜਰ ਦੇ ਪੁੱਤੋ, ਸਾਰਾ ਦਿਨ ਇੱਥੇ ਮੋਬਾਈਲਾਂ 'ਚ ਠੁੰਗਾ ਮਾਰੀ ਜਾਂਦੇ ਹੋ, ਉੱਥੇ ਬਲਦ ਭੁੱਖੇ ਮਰਦੇ ਨੇ, ਉਹਨਾਂ ਨੂੰ ਕੁਛ ਪਾ ਦਿਓ ਜਾ ਕੇ, ਇਹਨਾਂ ਨੇ ਦੁੱਧ ਦੇਣਾ। ਬਾਪੂ, ਬਲਦ ਕਿਹੜਾ ਦੁੱਧ ਦਿੰਦੇ ਨੇ, ਨਾਲੇ ਮੇਰੀ ਇੱਕ ਜ਼ਰੂਰੀ ਗੱਲ ਚੱਲ ਰਹੀ ਆ ਸਨੈਪਚੈਟ ਤੇ, ਤੂੰ ਵੇਟ ਕਰ ਲਾ। ਹੱਦ ਹੋ ਗਈ ਓਏ, ਸਮਝ ਨਹੀਂ ਲੱਗਦੀ, ਸਾਰਾ ਦਿਨ ਇੱਥੇ ਮੋਬਾਈਲ 'ਚ ਠੁੰਗਾ ਮਾਰੀ ਜਾਂਦੇ ਹੋ। ਬਾਪੂ, ਹੁਣ ਟਾਈਮ ਬਦਲ ਗਿਆ, ਤੇਰੇ ਵਾਲਾ ਟਾਈਮ ਨਹੀਂ ਰਿਹਾ ਬਲੈਕ ਐਂਡ ਵਾਈਟ ਫਿਲਮ ਵਾਲਾ। ਮੈਂ ਵੀ ਹੁਣ ਰੰਗੀਨ ਸਮੇਂ ਦਾ, ਤੁਹਾਡੇ ਵਾਂਗੂ ਨਹੀਂ ਰਿਹਾ ਬਲੈਕ ਐਂਡ ਵਾਈਟ ਵਾਲਾ। ਇੰਸਟਾਗ੍ਰਾਮ ਤੇ ਫੋਲੋ ਕਰੋ ਮੈਨੂੰ, ਨਾਲੇ ਸਨੈਪਚੈਟ ਤੇ। ਬਾਪੂ, ਤੂੰ ਇੰਸਟਾਗ੍ਰਾਮ ਵੀ ਚਲਾਉਣਾ? ਕਿਉਂ, ਚਲਾ ਨਹੀਂ ਸਕਦਾ, ਮੈਂ ਤਾਂ ਕੰਜਰ ਤੋਂ ਕੰਬਾਈਨ ਵੀ ਚਲਾ ਲੈਣਾ। ਬਾਪੂ, ਮੈਂ ਕੱਢਣਾ ਸਿੰਗਲ ਟਰੈਕ, ਮੈਨੂੰ ਪੈਸੇ ਦੇ ਦਿਓ। ਪੜ੍ਹ ਲਓ ਜਾਂ ਫਿਰ ਕੋਈ ਖੇਤੀ ਖੁਤੀ ਕਰ ਲਓ, ਸਾਰਾ ਦਿਨ ਫੋਨਾਂ 'ਤੇ ਲੱਗੇ ਰਹਿੰਦੇ ਹੋ, ਪਤਾ ਨਹੀਂ ਕਿਹੜੀ ਦਾਦੀ ਨਾਲ ਗੱਲਾਂ ਕਰਦੇ ਹੋ। ਬੰਦੇ ਨੇ ਜਾਣਾ ਹੁੰਦਾ, ਕੋਈ ਕੰਮ ਵੀ ਹੁੰਦਾ, ਇਹੋ ਜਿਹਾ ਕੀ ਕੰਮ ਪੈ ਗਿਆ ਬਾਪੂ ਤੈਨੂੰ? ਓਏ ਬੰਦੇ ਨੂੰ 100 ਕੰਮ ਹੁੰਦੇ ਨੇ, ਤੈਨੂੰ ਵੀ ਦੱਸਾਂ। ਮੈਨੂੰ ਪਤਾ, ਸੀਤੋ ਨੂੰ ਮਿਲਣ ਚੱਲਿਆ। ਬਾਪੂ, ਮੈਂ ਹੀ ਫੇਕ ਆਈ ਡੀ ਬਣਾਈ ਹੋਈ ਸੀ, ਉਹ ਮੇਰੇ ਨਾਲ ਹੀ ਚੈਟ ਕਰਦਾ ਰਿਹਾ ਤੂੰ ਤਾਂ। ਓਏ ਪਤਾ ਹੈ, ਪਤਾ ਮੈਨੂੰ, ਪਤਾ ਮੈਨੂੰ, ਮੈਂ ਜਾਣ ਕੇ ਕਰਦਾ ਸੀ। ਉਹ ਸਵਾਹ ਪਤਾ ਬਾਪੂ ਤੈਨੂੰ, ਉਦੋਂ ਤਾਂ ਸੀਤੋ 'ਚ ਬਲਵੀਰ ਨੂੰ ਦੇਖਦਾ ਸੀ ਤੂੰ। ਉਹ ਸਿੰਦਰੇ, ਰੋਟੀ ਲਿਆ ਦੋ ਭਾਈ। ਰੋਟੀਆਂ ਵੇਲੇ ਤਾਂ ਡਾਕ ਚੌਂਕੀਆਂ ਤੇ ਨਿਕਲ ਜਾਂਦੇ ਨੇ, ਹੁਣ ਮੈਂ ਕੱਲੀ ਕਿੱਧਰ ਕਿੱਧਰ ਮਰਾਂ, ਮੈਨੂੰ ਹੋਰ ਵੀ ਬਥੇਰੇ 100 ਕੰਮ ਨੇ, ਜੇ ਕੁਛ ਹੋਰ ਨਹੀਂ ਹੁੰਦਾ ਤਾਂ ਘੱਟੋ ਘੱਟ ਰੋਟੀ ਤਾਂ ਟਾਈਮ ਤੇ ਖਾ ਲਿਆ ਕਰੋ। ਉਹ ਸਾਰੀ ਉਮਰੇ ਕੰਮ ਹੀ ਕਰਿਆ ਭਾਈ, ਹੁਣ ਤੂੰ ਰੋਟੀ ਵੇਲੇ ਨੱਕ ਬੁੱਲ ਕੱਢਣ ਲੱਗੀ। ਮੇਰਾ ਤਾਂ ਜੈ ਵੱਡੀ ਦਾ ਜਸ ਲੈਣਾ ਹੀ ਮਾੜਾ ਹੈ, ਇੱਥੇ ਖਾਂਦੇ ਪੀਂਦੇ ਛੜਾ ਮਾਰਦੇ ਨੇ। ਠੰਡੀ ਰੋਟੀ ਮੱਥੇ ਮਾਰਤੀ ਲਿਆ ਕੇ, ਤੱਤੀ ਕਰਕੇ ਲਿਆ ਦੇ ਕੁੜੇ। ਸਾਰਾ ਦਿਨ ਘਰੇ ਨਹੀਂ ਵੜਨਾ, ਫਿਰ ਤੱਤੀ ਲਿਆ ਦੇ, ਠੰਡੀ ਲਿਆ ਦੇ, ਨਖਰੇ ਕਰਦਾ। ਰੋਟੀ ਵੇਲੇ ਘਰ ਨਹੀਂ ਵੜਦੇ, ਮੁੜ ਕੇ ਕਦੇ ਤੱਤੀ ਦੇ, ਕਦੇ ਠੰਡੀ ਦੇ, ਕਦੇ ਕੁਛ ਕਰ, ਕਦੇ ਕੁਛ ਕਰ। ਖਾ ਲਈ ਮੈਂ ਤਾਂ ਇਹਨਾਂ ਨੇ, ਅਲਾਦਰੀ ਚੱਜਦੀ ਇਹਨੇ ਤਪਾ ਲਿਆ, ਇੱਕਾ ਬੁੜਾ ਲੋਟ ਨਹੀਂ ਆਉਂਦਾ। ਸਾਰੇ ਟੱਬਰ ਨੇ ਤਪਾ ਰੱਖਿਆ, ਭਾਲਦਾ ਤੱਤੀਆਂ ਇੱਥੇ ਜਿਵੇਂ ਚੂੜੇ ਵਾਲੀ ਬੈਠੀ ਹੁੰਦੀ ਹੈ। ਆ ਉਹ ਕੁੜੇ, ਹੁਣ ਮੈਂ ਇਸ ਉਮਰੇ ਕਿੱਥੋਂ ਲਿਆਵਾਂ ਚੂੜੇ ਵਾਲੀ? ਆ ਕਿਹਦਾ ਆ ਗਿਆ ਫੋਨ? ਹਾਂ ਬੰਤੋ, ਆ ਗਈ ਤੂੰ? ਹਾਂ, ਤੂੰ ਬਾਹਰਲੇ ਘਰੇ ਪਹੁੰਚ ਆ ਗਿਆ, ਮੈਂ 2 ਮਿੰਟ 'ਚ ਆ ਗਿਆ। ਲੈ, ਹੁਣ ਰੋਟੀ ਵੀ ਨਹੀਂ ਖਾ ਕੇ ਗਿਆ, ਪਤਾ ਨਹੀਂ ਕਿੱਧਰ ਨੂੰ ਤੁਰ ਪਿਆ। ਚੱਲ, ਜਦ ਭੁੱਖ ਲੱਗੂ ਆਪੇ ਖਾ ਲੂ। ਦੇਖ ਲੈ ਕਰਨੈਲ ਸਿੰਘ, ਚੜਾ ਤਾਂ ਟਿੱਬਿਆਂ ਦੇ ਪਾਣੀ ਆ, ਤੇਰੇ ਤੇ ਮੁੰਡੇ ਨੂੰ ਰਿਸ਼ਤਾ ਨਹੀਂ ਸੀ ਹੁੰਦਾ, ਕਰਾਤਾ ਰਿਸ਼ਤਾ। ਲੈ, ਪੂਰੀ ਜੱਗ ਕਰਗੀ ਬਹੁ ਲਿਆ ਕੇ ਦਿੱਤੀ, ਜੱਗ ਕਰਗੀ। ਉਹਨੂੰ ਕਿਵੇਂ ਰਿਸ਼ਤਾ ਹੋ ਗਿਆ? 4 ਖੰਡ ਤਾਂ ਜ਼ਮੀਨ ਦੇ ਨੇ ਉਹਦੇ ਕੋਲੇ, ਰਿਸ਼ਤਾ ਤਾਂ ਸਾਲਾ ਮੇਰੇ ਵਰਗੇ ਨੇ ਨਹੀਂ ਹੁੰਦਾ ਜਿਹਦੇ ਕੋਲੇ 40 ਕਿੱਲੇ ਪੈਲੀ ਹੈ।
ਲੈ ਮੈਨੂੰ ਮੰਤ ਬਚਾਲਣ ਕਿਹਨੇ ਕਹਿਣਾ ਵਾ ਮੈਂ ਤਾਂ ਚੜਾ ਟਿੱਬੀਆਂ ਤੇ ਪਾਣੀ ਬਈ ਲੋਕੀ ਕਹਿੰਦੇ ਨੇ ਬਈ ਜੋੜੀਆਂ ਉੱਤੋਂ ਬਣ ਕੇ ਆਉਂਦੀਆਂ ਨਾ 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 ਜੋੜੀਆਂ ਤੇ ਬੰਤ ਤੋਂ ਬਣਾਉਂਦੀਆਂ ਬੰਤ ਜੇ ਕਹੇ ਤੈਨੂੰ ਕਰਾਦਾ ਰਿਸ਼ਤਾ ਨਾ ਨਾ ਇਸ ਉਮਰੇ ਕਿੱਥੇ ਹੋਣਾ ਹੁਣ ਤਾਂ ਬੁੜੇ ਹੋ ਗਏ ਬਈ ਮਰਦ ਤੇ ਘੋੜਾ ਕਦ ਬੁੜੇ ਹੋਏ ਸੁਖਣਾ ਚੰਗੀ ਖੁਰਾਕ ਖਾਣਾ ਚੰਗਾ ਪੈਸਾ ਨਾ ਨਾ ਇਸ ਉਮਰੇ ਨਹੀਂ ਬਈ ਤੂੰ ਹੁਕਮ ਤਾਂ ਕਰ 2.5 ਲੱਖ ਰੁਪਿਆ ਲੱਗਣਾ 50,000 ਮੇਰਾ ਕਮਿਸ਼ਨ ਢੋਲਣ ਅਗਲਿਆਂ ਨੇ ਫੋਂਟਾ ਤਾਂ ਲਾ ਦੇ ਸਮਾਨੀ ਟਾਕੀਆਂ ਕਾਜੂ ਵਰਗੀ ਨਾਲ ਲੈ ਕੇ ਦਊ ਕਾਜੂ ਵਰਗੀ ਚੀਨ ਤੋਂ ਚੀਨ ਤੋਂ ਬਈ ਆਹੋ ਹੁਣ ਤਾਂ ਇੱਥੇ ਰਹਿੰਦੇ ਨੂੰ ਸੁੱਖ ਨਾ ਕਾਫੀ ਟਾਈਮ ਹੋ ਗਿਆ ਚੀਨੀ ਚ ਪੰਜਾਬੀ ਬੋਲਦੀ ਆ ਅੱਛਾ ਲੈਲਾ ਗੋਗੜੀ ਨਹੀਂ ਉਹਦਾ ਮੁੰਡਾ ਹੈਪੀ ਬਈ ਉਹਦੇ ਨਾਲ ਕੰਮ ਕਰਦੀ ਤੀ ਉਹਦੇ ਨਾਲ ਪਿਆਰ ਪਿਊਰ ਦਾ ਚੱਕਰ ਸੀ ਉਹਦਾ ਤੇ 6 ਸਾਲ ਰਹੀ ਉਹਦੇ ਨਾਲ ਫਿਰ ਤਲਾਕ ਹੋ ਗਿਆ ਆ 30 ਸਾਲ ਉਮਰ ਵਿਚਾਰੀ ਦੀ ਹੈ ਸਹਾਰਾ ਭਾਲਦੀ ਆ ਨਾਲੇ ਸੁੱਖ ਨਾਲ ਤੇਰੇ ਤੋਂ ਵੱਡਾ ਸਹਾਰਾ ਕੌਣ ਆ ਇੱਥੇ ਦੇਖ ਲਾ ਫਿਰ ਹੁਣ ਲੋਕ ਕੀ ਕਹਿਣਗੇ ਪਰ ਲੋਕਾਂ ਦਾ ਕੀ ਆ ਲੋਕ ਤਾਂ ਭੁਖਾਈ ਮਾਰਦੇ ਆ ਨਾ ਜਦੋਂ ਬਿਹਾਰ ਤੋਂ ਲਿਆਇਆ ਤੀ ਨਾ ਉਦੋਂ ਨਹੀਂ ਦੀ ਰੱਬ ਬੋਲੇ ਨਾ ਉਦੋਂ ਕੀ ਫਿਰ ਲੋਕਾਂ ਨੇ ਪ੍ਰਭਾਵ ਪੱਟ ਲਿਆ ਉਹ ਤਾਂ ਗੱਲ ਤੇਰੀ ਠੀਕ ਹੈ ਬੰਦ ਕਰੇ ਪਰ ਸਾਲਾ ਮਨ ਜਾ ਨਹੀਂ ਮੰਨਦਾ ਵਾ ਦੇਖ ਇਸ ਉਮਰ ਜੀਵਨ ਸਾਥੀ ਦੀ ਲੋੜ ਹੁੰਦੀ ਆ ਹੈ ਨਰਮ ਹੱਥਾਂ ਦੀਆਂ ਨਰਮ ਨਰਮ ਪੱਕੀਆਂ ਖਾਏਗਾ ਕੱਟਾ ਬਗਾਨਿਆਂ ਦੇ ਹੱਥਾਂ ਵੱਲ ਝਾਕੇਗਾ ਨਾ ਜਦੋਂ ਕੰਨਾਂ 'ਚ ਪੈਣਗੀਆਂ ਨਾ ਝਾਂਜਾਂ ਦੀਆਂ ਵਾਜਾਂ ਬਈ ਤੇਰੀ ਉਮਰ ਤਾਂ ਹੋਰ ਘੱਟ ਜੂ ਹੋਰ ਜਮਾ ਜਵਾਂ ਜਵਾਂ ਲੱਗੇਗਾ ਠੀਕ ਹੈ ਬੰਦ ਕਰੇ ਚੱਕ ਦੇ ਫਿਰ ਬਾਹਰ ਚ ਰੂੜੀ ਦੇਖ ਲਾ ਫਿਰ ਕਿਤੇ ਮੁੱਕਰ ਨਾ ਜਾਈ ਮੈਂ ਕਿਹਾ ਜਮਾ ਨਹੀਂ ਮੈਂ ਇੱਕ ਤੋਲੇ ਦੀ ਸ਼ਾਮ ਪਾਉਂ ਲੈ ਫਿਰ ਦੇਖੀ ਤਾਂ ਸਹੀ ਹੁਣ ਦੇਖੀ ਕਿਵੇਂ ਆਉਂਦਾ ਨਜ਼ਾਰਾ ਵੋ ਦੇਖ ਮੈਂ ਤਾਂ ਆਪ ਜੋਰ ਸਤੇ ਕਰਾਤੇ ਤੇ ਕੁੰਜਵਾ ਤੇਰਾ ਮੈਨੂੰ ਬੰਦ ਤਾਂ ਬਚਾ ਲੈਣ ਕੀ ਲੈ ਕਰਾਂ ਹਾਂ ਐਮਲੀ 433 ਐਮਲੀ 433 ਸਿੰਦਰੇ ਨੀ ਮੈਂ ਸਦਕੇ ਜਾਵਾਂ ਮੇਰਾ ਟੀਚਕ ਮਾਮਾ ਹੈ ਮੇਰੀ ਨਾਨੀ ਦੀ ਆਖਰੀ ਨਿਸ਼ਾਨੀ ਇਹ ਮੇਰੇ ਨਾਨਕਿਆਂ ਦਾ ਟਿਮਟਮਾਉਂਦਾ ਚਿਰਾਗ ਆ ਜਾ ਮਾਮਾ ਉਹ ਕਾਹਦਾ ਆ ਜਾ ਤੂੰ ਤਾਂ ਪੱਟੀ ਗਈ ਲੁੱਟੀ ਗਈ ਤੂੰ ਹਾਏ ਮੈਂ ਪੱਟੀ ਗਈ ਵੇ ਲੋਕੋ ਮੈਂ ਲੁੱਟੀ ਗਈ ਹੋਰ ਹਾਏ ਇਹਨਾਂ ਦੇ ਜੈਲਦਾਰਾਂ ਨੂੰ ਹਾਏ ਵੇ ਮੇਰਾ ਜੈਲਦਾਰਾਂ ਦਾ ਖਾਨਦਾਨ ਹਾਏ ਵੇ ਮੈਂ ਲੁੱਟੀ ਗਈ ਉਹ ਪਹਿਲਾਂ ਪੁੱਛਤਾ ਲੈ ਵੀ ਮਰਿਆ ਕੌਣ ਹੈ ਉਹੀ ਮਿਸ ਕਰ ਕਰਕੇ ਰੋਈ ਜਾਂਦੀ ਹੈ ਪਰ ਮਾਮਾ ਮਰਿਆ ਕੌਣ ਹੈ ਓਏ ਹੋਏ ਉਹ ਪਹਿਲਾਂ ਸੁਣਤਾ ਲਿਆ ਕਰੋ ਉਹ ਮਰਿਆ ਕੋਈ ਨਹੀਂ ਮੰਮੀ ਤੂੰ ਹੀ ਫ੍ਰੀ ਦੇ ਬੈਂਡ ਪਾਉਣ ਲੱਗ ਜਾਨੀ ਆ ਉਹ ਕੋਈ ਨਾ ਰੋ ਲੈਣ ਦੇ ਜੇ ਨਹੀਂ ਮਰਿਆ ਤਾਂ ਮਰ ਜੂ ਮੰਮੀ ਕਿਉਂ ਫਿਰ ਫ੍ਰੀ ਦੇ ਬੈਂਡ ਪਾਈ ਜਾਨੀ ਆ ਪਰ ਹੋਇਆ ਕੀ ਹੈ ਮਾਮਾ ਓਏ ਹੋਣਾ ਕੀ ਸੀ ਓਏ ਆਪਣੇ ਲਾਡੀ ਦੇ ਉਹਦੇ ਸਹੁਰੇ ਨੇ ਰਿਸ਼ਤਾ ਤੋੜਤਾ ਹਾਏ ਹਾਏ ਕਿਹਦਾ ਬੇੜਾ ਬਹਿ ਗਿਆ ਉਹ ਤੇਰੇ ਸਹੁਰੇ ਦਾ ਬੈਠਾ ਬੇੜਾ ਹੈ ਉਹ ਤੁਹਾਨੂੰ ਪਤਾ ਨਹੀਂ ਕਰਦਿਆਂ ਨੂੰ ਓਏ ਇੱਕ ਹੋਰ ਵਿਆਹ ਕਰਾਉਣ ਲੱਗਿਆ ਹੈ ਓਏ ਲੈਟੀ ਚ ਕਮਾਮਾ ਉਹਨੂੰ ਕਿਹਨੇ ਦੇਣੀ ਆ ਕੁੜੀ ਚੱਲ ਕਰਾ ਲੈਣ ਦੇ 4-5 ਸਾਲਾਂ ਤੱਕ ਤਾਂ ਮਰ ਜੂਗਾ ਵਿਧਵਾ ਹੋ ਜੂਗੀ ਉਹ ਪਰ ਹਿੱਸਾ ਤਾਂ ਬਣਾਉਗੀ ਇਹ ਤਾਂ ਮੈਂ ਸੋਚੀ ਨਹੀਂ ਪਰ ਐਂ ਦੱਸ ਤੈਨੂੰ ਕਿਵੇਂ ਪਤਾ ਲੱਗਿਆ ਓਏ ਹੋਏ ਉਹ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤੁਹਾਨੂੰ ਸਾਰੇ ਟੱਬਰ ਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਉਹ ਤੁਹਾਡੇ ਪਿੰਡ ਦੀ ਨਹੀਂ ਥਾਂ ਥਾਂ ਤੇ ਧੱਕੇ ਖਾਂਦੀ ਫਿਰਦੀ ਕਦੇ ਉਹਦਾ ਰਿਸ਼ਤਾ ਕਰਾ ਦੇ ਕਦੇ ਉਹਦਾ ਰਿਸ਼ਤਾ ਕਰਾ ਦੇ ਅੱਛਾ ਅੱਛਾ ਉਹ ਬੰਦ ਤੋਂ ਵਿਚੋਲਣ ਲੈ ਫੇਰ ਤਾਂ ਗੱਲ ਪੱਕੀ ਹੈ ਇਹਨੂੰ ਵੀ ਕਰਾਉਂਦੀ ਸੀ ਰਿਸ਼ਤਾ ਤੇਰਾ ਬੇੜਾ ਬਹਿ ਗਿਆ ਹਾਂ ਆ ਦੇਖ ਲਓ ਲੱਤ ਭਾਵਾਂ ਮੇਰੀ ਵਿੰਗੀ ਆ ਪਰ ਗੱਲ ਮੈਂ ਜਮਾ ਸਿੱਧੀ ਕਰਦਾ ਦਲੇਪੀ ਵਾਂਗੂ ਨੀਮਾ ਆ ਕੰਜਰਾ ਕਰਕੇ ਸਾਡਾ ਵਿਆਹ ਨਹੀਂ ਹੋਣਾ ਕਿਤੇ ਮੇਰੀ ਕਿਰਪਾਨ ਲਿਆ ਹੈ ਅੱਜ ਜਾਂ ਮੈਂ ਨਹੀਂ ਜਾਂ ਬੁੜੇ ਦੀ ਗੰਦੀ ਲਾਦਨੀ ਹਾਂ ਬੁੜਿਆ ਕੀ ਚਲੋਣੇ ਲੜਦੇ ਤੁਹਾਡੇ ਕਹਿ ਲਿਆ ਮੇਰਾ ਮਤਲਬ ਬਾਪੂ ਤੇਰੀ ਵਜ੍ਹਾ ਕਰਕੇ ਆਪਣੇ ਲਾਡੀ ਦਾ ਰਿਸ਼ਤਾ ਟੁੱਟ ਗਿਆ ਕੱਲ ਨੂੰ ਮੇਰਾ ਵੀ ਟੁੱਟ ਸਕਦਾ ਹੈ ਡੈਡੀ ਮੇਰਾ ਹਾਂ ਇਹਦਾ
पासे कर ओए रब दे रंग किन्ने न्यारे ने किसी दे संजोग टुट रहे ने ते किसी दे संजोग जुड़ रहे ने बापू मैं तेरे संजोगा नू अग ला दू नाले बापू पहले आप छोटे होते सी हुन तेरी पतरी बना दांगे ओए कुड़मा ओए शर्म कर ला शर्म ओ पोते तेरे जवान होए बैठे आ ओ तेनु गर्म खूना टकरे कर देनगे टकरे ओए ने आई नहीं टलना ए तो एक कद नु मरवा के सा लऊंगा तुसी फिकर ना करो इत्थे निक्के निक्के कूर पैदा होणगे निक्के निक्के चाचे ओए होए मैनू लगदा प्यार मेरा आऊगा थोनू सारे टब्बर नू आके खाऊगा मैं मारूं मैं हाय मेरा खून खोल उठ्या ओए सिंदरे पानी पोल दे उत्तों दी लांग गया हुण मैनू कुछ करना पाऊगा लत्त भावें प्राउणे मेरी विंगी आ पर गल मैं जमा सिद्धी करदा तेरे पियंगू उरे कन्न कर मैं तुहानू दर्द दस्सां आपां हैं ਉਰੇ ਆਓ ਪਤਾ ਕੀ ਕਰਨਾ ਮੈਨੂੰ ਨਾ ਐ ਕਰਕੇ ਆਇਆ ਕਰਕੇ ਬੱਤੀ ਬੁੜੀ ਸਾਰੇ ਕੀ ਕਰੀ ਜਾਂਦਾ ਜਾਓ ਮੇਰੇ ਬੇਲੜੋ ਅੱਜ ਮੈਨੂੰ ਤੁਹਾਡੇ ਬਾਪੂ ਦਾ ਵੱਡਿਆ ਹੋਇਆ ਸਿਰ ਚਾਹੀਦਾ ਓਏ ਜ਼ਰੂਰ ਮਿਲੂਗਾ ਜਾਓ ਚਲੋ ਆਏ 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 ਹਾਂ ਇੱਥੇ ਫਿਰਦਾ ਹੋਣਾ ਦੇਖ ਕੇ ਡਾਂਗ ਮਾਰੀ ਡਾਂਗ ਸਿਰ ਚ ਦੇ ਮੈਂ ਟੂਣਾ ਕਰਦਾ ਇੱਧਰ ਦੀ ਹੋ ਜਾਓ ਤੁਸੀਂ ਆਜੋ ਮੇਰੇ ਪਿੱਛੇ ਆਜੋ ਜਿਉਂਦਾ ਨੂੰ ਛੱਡਣਾ ਬੁਰਾ ਅੱਜ ਪ੍ਰਾਹੁਣਾ ਕੁੱਤਾ ਪੈ ਗਿਆ ਸੀ ਹਾਂ ਹਾਂ ਚੱਲ ਇੱਧਰ ਦੇਖ ਇੱਧਰ ਮੈਂ ਟੂਣਾ ਕਰਦਾ ਇੱਕ ਮਿੰਟ ਮੈਂ ਦੇਖਦਾ ਚਲੋ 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 ਜਿੱਥੋਂ ਲੈ ਕੇ ਆਇਆ ਉਧਰ ਹੀ ਵਾਪਸ ਕਰ ਦੇ ਸਾਡੇ ਘਰ ਦੇ ਵਿੱਚ ਚਾਈਨਾ ਦੀਆਂ ਚੀਜ਼ਾਂ ਰੱਖਣ ਦਾ ਰਿਵਾਜ ਨਹੀਂ ਓਏ ਸਾਰੀ ਦੁਨੀਆ ਜਿਹੜੇ ਮੁਲਕ ਨੇ ਪਰੇਸ਼ਾਨ ਕਰ ਰੱਖਿਆ ਤੂੰ ਉਹਨੂੰ ਘਰੇ ਲੈ ਆਇਆ ਇਹਨਾਂ ਦੇ ਕਰਕੇ ਲੱਖਾਂ ਲੋਕ ਮਰ ਗਏ ਨੇ ਜਾ ਬਾਪੂ ਇਸ ਬਿਮਾਰੀ ਨੂੰ ਉੱਥੇ ਹੀ ਛੱਡਿਆ ਬਾਪੂ ਸਾਰੀ ਦੁਨੀਆ ਨੇ ਚਾਈਨਾ ਦਾ ਬਾਈਕਾਟ ਕਰ ਰੱਖਿਆ ਉੱਥੋਂ ਦਾ ਕੋਈ ਮਾਲ ਨਹੀਂ ਲੈਂਦਾ ਤੇ ਤੂੰ ਆਹ ਮਾਲ ਲਿਆ ਕੇ ਸਾਡੇ ਖਾਨਦਾਨ ਦੇ ਮੱਥੇ ਮੜਦਾ ਓ ਕੰਜਰ ਦਾ ਪੁੱਤ ਇਹ ਮਾਲ ਨਹੀਂ ਤੁਹਾਡੀ ਦਾਦੀ ਆ ਸੜਿਓ ਸ਼੍ਰੀਮਤੀ ਸੂਜੀ ਕੌਰ ਸੰਧੂ ਚਲੋ ਤੇਰੇ ਹੱਥ ਲਾਇਆ ਕਰੋ ਇਹਦੇ ਤੇਰੀ ਸੂਜੀ ਦੀ ਐਸੀ ਦੀ ਤੈਸੀ ਹੈ ਪਹਿਲਾਂ ਤੂੰ ਘਰੇ ਬਈਆਰਾ ਨਹੀਂ ਲਿਆ ਕੇ ਬਾੜਤੀ ਇੰਨੀਆਂ ਫੈਮਿਲੀਆਂ ਦੇ ਵਿੱਚ ਸੁਧਰਿਆ ਰਿਹਾ ਹੁਣ ਫੇਰ ਆ ਕੇ ਉਹੀ ਕਰਤੂਤ ਕਰਤੀ ਹੁਣ ਜੇ ਇਹਨੂੰ ਅੰਦਰ ਲਿਆ ਕੇ ਬਾੜਿਆ ਨਾ ਤੈਂ ਤਾਂ ਮੈਂ ਇਹਦੇ ਟੋਟੇ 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 ਕਰ ਦਿਆਂਗਾ ਮੈਂ ਵੀ ਜੈਲਦਾਰਾਂ ਦੀ ਧੀ ਐ ਓਏ ਕੁੜਮਾ ਕਿਤੇ ਇਹ ਨਾ ਹੋਵੇ ਮੈਂ ਰਿਸ਼ਤੇਦਾਰੀ ਭੁੱਲ ਜਾਵਾਂ ਤੇ ਤੇਰੀ ਆ ਹਰਕਤ ਤੇਰੇ ਡੱਕਰੇ ਡੱਕਰੇ ਕਰਦਿਆਂ ਲੱਤ ਭਾਵਾਂ ਮੇਰੀ ਵਿੰਗੀ ਆ ਪਰ ਗੱਲ ਮੈਂ ਜਮਾ ਸਿੱਧੀ ਕਰਦਾ ਹੁੰਦਾ ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ
ਕੁੜਮਾਲ ਦੀ ਥਾਂ ਤੇ ਬਿਲਕੁਲ ਸਹੀ ਆ, ਬਣੇ ਫਿਰਦੇ ਆ। ਰੁਕ ਜਾ ਬਾਪੂ, ਬਹੁਤ ਬਰਦਾਸ਼ਤ ਕਰ ਲਿਆ, ਫਿਰ ਹੁਣ ਕੀ ਕਰ ਲੇਗਾ? ਬਹੁਤ ਬੇਇੱਜ਼ਤੀ ਹੋ ਗਈ, ਪੂਰੇ ਇਲਾਕੇ ਚ ਤੈ ਸਾਡੀ ਨੱਕ ਕਟਾ ਦਿੱਤੀ, ਮੈਂ ਤੇਰਾ ਵੀ ਗਲਾ ਦਬਾ ਦੂੰਗਾ ਭਾਬੀ। ਕੀ ਲੱਗੀ ਓਏ ਦਾਦੀ? ਦਾਦੀ ਭਾਬੀ ਚਾਚੀ, ਹਾਏ ਨੀ ਚਾਚੀ, ਚਾਚੀ ਮੇਰੀ ਗੱਲ ਸੁਣ। ਚਾਚੀ ਡਰ ਗਈ, ਕੀ ਗੱਲ ਹੋ ਗਈ? ਚਾਚੀ ਪਿੰਡ ਚ ਤਾਂ ਬੜਾ ਹੀ ਵੱਡਾ ਰੌਲਾ ਪੈ ਗਿਆ। ਨੀ ਕੀ ਹੋ ਗਿਆ? ਨੀ ਖੱਲੇ ਬੁੜੇ ਨੇ ਦੂਜਾ ਵਿਆਹ ਕਰਵਾ ਲਿਆ। ਬੂ ਨੀ, ਉਹਦੇ ਤਾਂ ਕੰਜਰ ਦੇ ਪੋਤੇ ਵਿਆਹ ਵਾਲੇ ਸੀ। ਹੋਰ ਲਾਡੀ ਦਾ ਵਿਆਹ ਧਰਿਆ ਸੀ, ਜਵਾਬ ਦੇਤਾ ਬੁੱਢਾ ਘੋੜਾ ਲਾਲ ਲਗਾਵਾਂ। ਨੀ ਇਹਨੂੰ ਕਿਹਨੇ ਰਿਸ਼ਤਾ ਕਰਾਤਾ? ਨੀ ਬੰਤੋ, 12-43 ਜਨਾਨੀ ਆ, ਰਾਂਬੜ ਨੂੰ ਪੈਸੇ ਤੋਂ ਇਲਾਵਾ ਹੋਰ ਚਾਹੀਦਾ ਹੀ ਕੀ ਆ? ਨੀ ਆ ਕੋਈ ਉਮਰ ਆ ਵਿਆਹ ਕਰਾਉਣ ਦੀ? ਇਹ ਉਮਰ ਤਾਂ ਰੱਬ ਦਾ ਨਾਂ ਲੈਣ ਦੀ ਹੈ। ਉਹੀ ਸਠਿਆਇਆ ਪਿਆ ਬੁੜਾ। ਚਾਚੀ ਪੂਰੇ ਲਾਣੇ ਨੇ ਤਾਂ ਸ਼ਰਮ ਘੋਲ ਕੇ ਪੀ ਰੱਖੀ ਹੈ। ਨੀ ਪਹਿਲਾਂ ਰੂਪ ਨੇ ਥੋੜੀ ਬਦਨਾਮੀ ਕਰਾਈ ਸੀ, ਨੀ ਹੁਣ ਤੂੰ ਦੇਖੀ ਇਹਨਾਂ ਦੇ ਘਰੇ ਤਾਂ ਨਿੱਤ ਡਰਾਮੇ ਹੋਣਗੇ। ਆਇਓ ਮੇਰਾ ਚੰਨ ਮੱਖਣਾ, ਓਏ ਮਲਾਈ ਦੇ ਡੂਨਿਆ, ਓਏ ਦੁੱਧ ਤੋਂ ਵੀ ਚਿੱਟੀ। ਬੰਤੋ ਭਾਵੇਂ ਆਪ ਕਾਲੀ ਹੈ, ਪਰ ਮੇਰੀ ਕਿਸਮਤ ਚ ਚਿੱਟੀ ਜਮਾ ਚੰਦ ਵਰਗੀ। ਹਾਏ ਮੇਰਾ ਜੀ ਕਰਦਾ ਮੈਂ ਤੈਨੂੰ ਖਾ ਜਾ ਮੇਰੇ ਗੋਲ ਗੱਪਿਆ ਮੇਰੀ ਸੂਜੀ। ਹਾਏ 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 ਹਾਏ, ਮੈਂ ਤੈਨੂੰ ਦੱਸਾਂ। ਇੱਕ ਮਿੰਟ, ਕੋਈ ਆਇਆ? ਅਭੀ ਆਤਾ ਹੂੰ। ਓਕੇ। ਹਾਏ ਕਿਹੜਾ, ਹੁਣ ਕਿਹੜਾ ਆ ਗਿਆ? ਹਾਂ ਬਾਪੂ, ਚਾਰਜਰ ਕਿੱਥੇ ਆ? ਉਹ ਪਿਆ ਪਹਿਲਾਂ ਨਹੀਂ ਸੀ ਲਿਜਾਇਆ ਜਾਂਦਾ, ਕੰਜਰ ਦੇ ਕਿਵੇਂ ਸਵਾਦ ਖਰਾਬ ਕਰਨ ਆ ਗਏ। ਉਧਰ ਕੀ ਦੇਖਦਾ, ਲੈ ਫੜ ਜਾਨਾ, ਵੱਡਾ ਆਇਆ ਬਹੂ ਵਾਲਾ ਆ ਗਿਆ, ਬਸ ਦੋ ਮਿੰਟ। ਅੱਧੀ ਰਾਤ ਨੂੰ ਆਖੇ ਮੈਨੂੰ ਚਾਰਜਰ ਦੇ ਦੇ, ਫੇਰ ਆ ਗਏ। ਇੱਕ ਮਿੰਟ, ਹੁਣੇ ਆਤਾ ਹੂੰ। ਓਏ ਹੁਣ ਕਿਹੜਾ ਆ ਗਿਆ? ਸਾਲੇ ਰਾਮਗੜਾ ਕਰਨ ਦਿੰਦੇ ਆ। ਕਿੱਥੇ? ਆਹ ਭਈਆ ਉਧਰੋਂ ਚੱਕ ਮਾਰ, ਬੱਜ ਜਾ ਹੁਣ। ਸਾਲੇ ਦਾਦੀ ਦੇ ਜਾਏ, ਸਾਲੇ ਟਿਕਣ ਨਹੀਂ ਦਿੰਦੇ। ਇਹ ਲਾਦ ਬਹੁਤ ਗੰਦੀ ਹੈ, ਤੇਰੇ ਕੋਲ ਨਹੀਂ ਪਤਾ ਇਹਨਾਂ ਦੇ ਬਾਰੇ? ਸਾਲੇ ਬਣੇ ਨੇ ਫਾਈਲਾਂ ਦੇ। ਫਾਈਲਾਂ? ਹੋਏ ਹੁਣ ਕਿਹੜਾ ਆ ਗਿਆ ਯਾਰ? ਹਾਂ ਕਿਹੜਾ ਮਰ ਗਿਆ ਹੁਣ? ਹਾਂ ਹੁਣ ਕੀ ਹੋ ਗਿਆ? ਬਾਪੂ ਇੱਥੇ ਮੇਰੀ ਨਾ ਜੁੱਤੀ ਪਈ ਸੀ। ਉਹ ਤੂੰ ਤੜਕੇ ਲੈ ਜੀ ਜੁੱਤੀ ਨੂੰ, ਹੁਣ ਤੂੰ ਦੱਸ। ਅੱਗੇ ਪੈਰੀ ਫਿਰ ਤਾਂ ਕਮਾਲ ਦੀ ਗੱਲ ਹੈ। ਪਾਣੀ ਦੀ ਵਾਰੀ ਚੱਲੇ? ਨਹੀਂ ਮੈਨੂੰ ਜੁੱਤੀ ਚਾਹੀਦਾ। ਉਹ ਮੰਮੀ ਦੇ ਸੈਂਡਲਾਂ ਦੇ ਨਾਲ ਪਈ ਹੈ। ਤੂੰ ਇੱਥੇ ਖੜ, ਮੈਂ ਲਿਆਉਣਾ। ਕੰਜਰ ਦੇ ਪੁੱਤਾਂ ਨੂੰ ਅੱਜ ਹੀ ਸਾਰਾ ਕੁਝ ਯਾਦ ਆ ਰਿਹਾ ਹੈਗਾ। ਸਾਲੇ ਬਣੇ ਨੇ ਜੁੱਤੀ ਨਾਲੇ। ਹੋਰ ਆ ਚੱਕ, ਚੱਲ ਚੱਲ। ਕਾਲੀ ਹੈ ਕੰਜਰ ਦੇ। ਓਏ ਹੁਣ ਕੀ ਹੋ ਗਿਆ? ਕੁੜਮਾ ਮੈਂ ਤਾਂ ਬਹਿਟਾ ਬਲਾਕ ਕਹਿਣਾ ਆਇਆ ਹੋਈ। ਉਹ ਤੂੰ ਜਾ ਓਏ, ਜੁੱਤੇ ਨਾ ਖਾ ਲਿਓ, ਹੁਣ ਨਾ ਆਇਓ ਕੋਈ। ਕੰਜਰ ਦੇ ਫੇਰ ਆ ਗਿਆ। ਬਾਪੂ ਜੀ ਇੱਥੇ ਉਹ ਮਾਂ ਚਾਹ ਪਾਣੀ ਹੈਗੀ, ਚਾਹ ਪਾਣੀ? ਓਏ ਚਾਹ ਪੱਤੀ ਮੇਰੀ ਏ ਮਾਤਾ, ਰਸੋਈ ਚ ਰਸੋਈ ਚ ਇੱਥੇ ਨਹੀਂ ਹੈਗੀ। ਓਹੋ ਮੈਂ ਤਾਂ ਕਹਿੰਦੀ ਆ ਨਾ, ਕਈ ਵਾਰ ਕੁੱਤਾ ਵੀ ਲੈ ਲਿਆਉਂਦਾ। ਚਾਹ ਤੜਕੇ ਕਰਨੀ ਕਿ ਹੁਣੇ ਕਰਨੀ ਹੈਗੀ? ਓ ਕਰਨੀ ਤਾਂ ਤੜਕਾ ਹੀ ਹੈ ਨਾ। ਓ ਤੂੰ ਜਾ ਭਾਈ, ਜਾ ਜਾ ਜਾ, ਚੰਗਾ ਚੰਗਾ ਮੱਥਾ ਟੇਕਦਾ। ਹੋਰ ਕੋਈ ਰਹਿੰਦਾ? ਮਰ ਲੋ ਜਿਹਨੇ ਮਰਨਾ ਹੁਣ, ਕੰਜਰ ਦੇ ਨਾ ਹੁਣ। ਓਏ ਹੁਣ ਤੂੰ ਕਿਉਂ ਸਿਰ ਫੜ ਕੇ ਬਹਿ ਗਈ? ਆ ਗਿਆ ਮੈਂ। ਯਾਰ ਸਾਡਾ ਤਾਂ ਟੱਬਰੇ ਬਹੁਤ ਭੈੜਾ। ਮੇਰੇ ਸਾਰੇ ਗੋਲੀ ਮਾਰ ਦੂ ਜੇ ਹੁਣ ਆਇਓ ਕੋਈ। ਮੈਂ ਲੇਟ ਬੰਦ ਕਰਕੇ ਆਉਣਾ। ਹਾਏ ਹਾਏ, ਅੱਜ ਖੁਸ਼ੀਆਂ ਮਨਾਈਆਂ ਜਾਣ ਗੀਆਂ। ਹਾਂ ਬੁੱਗੇ, ਬੁੱਗੇ ਕਰਦਾ। ਚੰਗਾ ਬੁੱਗੇ, ਲਵ ਯੂ। ਓਕੇ।
मैं नहीं करता। ओ तू छड़ यार, किवें लगी फिर? अच्छा यार, वैसे चाइना दे माल दी गारंटी नहीं हुंदी, तू फिकर ना कर। कोरोना भी तां साला चाइना दा सी, इह कित्थे चला गया? यार वैसे भोला चाचा वधिया रह गया, कनेडा चला गया, हुण अपने व्याह दी पूरी आस आ। होर यार मैं भी उन्हीं आ गया, उत्थे रहना सवाल लैंदा। यार तू क्यों मुड़ के आया, तू तो उधर ही व्याह करा लैंदा। की करां, मां नहीं मन्नी अपनी, कहंदी आ जा कुड़ी देखी है तेरे वास्ते। एक बारी लॉकडाउन खुले आण दे रुद्दू, जे कदे बुढ़े ते शक्ल भी देख गया तां नहीं। यार व्याह दी उम्र अपनी आ, दादा सुहाग रात मनाई जांदा। ओए पै जा ओए, मेरा तां दिमाग खराब कीता पिया। ओ यार भैण देने दी नींद कित्थे आउंदी आ, मैं ता गल करदा यार। हां बुग्गे ठीक हो तुसी? फैमिली 433, फैमिली 433, हुणे आउणे हासे छेती, असी बड़े दिलां दे पेती। सुजी डार्लिंग, हाय हाय योगा मास्टर मी, आ डड्डूआं दा हो गया सूप तैयार, थोड़ा जिहा गाढ़ा रखा के पतली रखा। हाय देखता सही कि मैं टेढ़े मेढे अशकन कर दी है। ओ बापू शर्म मन, ओए जमा जमा शर्म घोल के खर के, मैनू तां उल्टी हो गई। आए डड्डू दा सूप देख, मेरे साले ने हुण डड्डू दे सूप चो मुस्काउण लग गया, कल थानू प्यो चो मुस्काउण लग जू। अब मुंडियो तुसी इत्थे खड़े की देखी जाने हो, चलो अंदर। ओ खड़ जो मम्मी। कुड़मा हाँ पी के पवा बंदा पतला हो जांदा। या कौली पी ला, या कौली चके चल। तेनू की हो गया? अब ता सारा समान चके जा मोटर ते ले जा, साडे घरे ये सब कुछ नहीं बनूगा। तुसी घर दे साले लगदे हो? बापू मैं तेनू कहता ए बादरी इत्थे नहीं रहूगी, इत्थे असी रहांगे। छिंदरे जल्दी आ जा, अज नहीं छड़ना बापू नू। छिंदरे जल्दी आ जा, एक मिनट बापू खड़ जा। छिंदरे आजा छेती। खर्जा खर्जा आ गई, आ गई खर्जा। कंजर दे पुत्तो चल चल चल, निकल निकल बाहर, चल निकल निकल बाहर, चल चल बाहर। बापू फैमिली 433, फैमिली 433, सो स्वीट। ओ तू जट नाल ब्याह कराया, किसे मलंग नाल नहीं कराया, आ देख बन गए ना डड्डू। So yummy. आई बनाना मैं, मेरे बनाए हुए था चिकन मीट पता नहीं की कुछ, तू केरा खा के ता देखी हले, कल सप बना मांगी करके आया जो मैं जोगी नाल गल है। आ देख तो बाद है शाबाश, मैं ता कल इन्ना ता भी मीट बना लूं, इन्ना ता भी मीट बना लूं मैं ता कल। एक सामने देखी नहीं आप दे अपनों। ओके You're so sweet baby. 15 मिनट होर ला दे, आ जड़ी कर दियां टपूसियां जी मार दी। ओदू बाद तेनू आ पदिया बना के खवा। नी कुड़ियो ਕੈਲਾ ਬੜਾ ਟੋਬੇ ਚ ਡਿੱਗ ਪੈਣਾ ਸੀ, ਨੀ ਮਸਾਂ ਹੀ ਬਚਿਆ। ਨੀ ਉੱਥੇ ਕੀ ਆਪਣੇ ਜੰਮਦਿਆਂ ਨੂੰ ਰੋਂਦਾ ਸੀ, ਨੀ ਡੱਡੂ ਫੜਦਾ ਸੀ, ਨੀ ਲੁੱਚੀ ਚੀਨਣ, ਨੀ ਬਿੱਲੀਆਂ ਬਾਂਦਰ, ਨੀ ਸੱਪ ਸਪੋਲੇ ਸਭ ਖਾਂਦੀ ਐ, ਨੀ ਹੋਰ ਸੁਣ ਲੋ ਨੀ ਚਮ ਗਿੱਦੜ ਦਾ ਸੂਪ ਵੀ ਪੀਂਦੀ ਆ। ਨੀ ਬੂ ਨੀ ਮੈਨੂੰ ਤਾਂ ਸੂਕ ਆਉਂਦੀ ਐ, ਅਸ ਤੇ ਫਿਰ ਇਹ ਬਿਮਾਰੀ ਚੀਨੀਆਂ ਨੇ ਫੈਲਾਈ ਆ, ਹੋਰ ਕੀ, ਤਾਂ ਹੀ ਤਾਂ ਸਾਰਾ ਸੰਸਾਰ ਦੁੱਖ ਭੋਗ ਰਿਹਾ। ਫਿੱਟ ਕਰ ਲੈ ਬੁੜੇ ਨੂੰ, ਕਰੋਨਾ ਪੱਕਾ ਆ। ਨੀ ਹੋਰ ਦੱਸੋ, ਨੀ ਉਹ ਹਤਾਂ ਦੇ ਸੁੰਡੀਆਂ ਸਾਂਡੀਆਂ ਕੀੜੇ ਮਕੌੜੇ ਵੀ ਸਭ ਖਾ ਜਾਂਦੇ ਹੋ। ਨੀ ਮੈਂ ਤਾਂ ਕਹਿੰਦੀ ਆ ਹੇ ਬਾਬਾ ਕੈਲੇ ਨੂੰ ਹੀ ਖਾ ਜੇ, ਸਾਰਾ ਸਿਆਪਾ ਹੀ ਖਤਮ ਹੋ ਜੇ। ਨੀ ਉਹ ਗੱਲ ਆ ਇੱਕ, ਆਪਾਂ ਨੂੰ ਤਾਂ ਨਾ ਲਏ ਤੇ ਸੂਗ ਆਉਂਦੀ ਆ, ਨੀ ਜਿੰਨਾ ਦੇ ਘਰੇ ਰਹਿੰਦੀ ਹੋਊ, ਨੀ ਉਹਨਾਂ ਦਾ ਵਿਚਾਰਾਂ ਦਾ ਕੀ ਹਾਲ ਹੁੰਦਾ ਹੋਊ। ਚਲੋ ਚੱਲੀਏ।
ਨੀ ਇਹਨਾਂ ਲੰਡਰਾਂ ਦਾ ਕੀ ਹੈ। ਅਸੀਂ ਖਾਨਦਾਨੀ ਮਾਮੇ ਹੁਣ ਆ ਕੁਛ ਖਾਵਾਂਗੇ। ਆ ਗਿਆ, ਮੈਨੂੰ ਗੁੱਸਾ ਆ ਗਿਆ। ਓ ਨਾ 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 ਨਾ, ਓ ਮਾਮਾ, ਓ ਬਲੱਡ ਨਾ ਵਧਾਈ, ਤੇਰਾ ਤਾਂ ਗੁੱਸਾ ਪਹਿਲਾਂ ਹੀ ਖਤਰਨਾਕ ਹੈ। ਸੂਪ ਦੇ ਵਿੱਚ ਨਾ ਨੀਲਾ ਥੁੱਥਾ ਮਿਲਾ ਦੇ, ਉਹਦੇ ਸੂਪ ਦੇ ਵਿੱਚ ਨਾ ਫੇਵੀਕੋਲ ਮਿਲਾ ਦੇ, ਭੰਗਰ ਲਾ ਦੇ, ਤੇਜ਼ਾਬ ਪਾ ਦੇ। ਨਾ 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 ਮਾਮਾ, ਇਹਦੇ ਵਿੱਚ ਤਾਂ ਆਪਾਂ ਸਾਰੇ ਫਸ ਜਾਵਾਂਗੇ। ਉਹ ਨਹੀਂ, ਆਪਾਂ ਕਹਿ ਦਾਂਗੇ ਕੋਈ ਗਲਤ ਜਾਨਵਰ ਖਾ ਗਈ ਤਾਂ ਮਰ ਗਈ। ਨਹੀਂ ਮਾਮਾ, ਇਹ ਤੋਂ ਪਹਿਲਾਂ ਪਾਣੀ ਸਿਰਾ ਤੇ ਨੂੰ ਲੰਘੇ, ਤੂੰ ਕੋਈ ਹੋਰ ਸਕੀਮ ਦੱਸ। ਆ ਗਈ ਸਿੰਦਰੇ, ਸਕੀਮ ਆ ਗਈ। ਕੀ ਸਕੀਮ ਹੈ? ਕੰਨ ਕਰ। ਹਾਂ ਮਾਮਾ, ਇਹ ਤਾਂ ਬਾਹਲੀ ਗੰਦੀ ਸਕੀਮ ਹੈ। ਇਹ ਨੀ ਮੈਂ ਨੀ। ਤੇਰੇ ਮਾਮੇ ਕੋਲ ਸਕੀਮਾਂ ਦਾ ਘਾਟਾ ਮਟਿਆਰੇ, ਕੰਨ ਕਰ। ਅੱਜ ਕੱਲ੍ਹ ਕੱਪੜੇ ਕੱਚ ਕੱਚ ਕੱਪੜੇ ਕੱਚ ਕਰ ਦਾਂਗੇ। ਹਾਂ ਠੀਕ ਹੈ। ਆ ਲੱਤ ਭਾਵੇਂ ਮੇਰੀ ਵਿੰਗੀ ਆ, ਪਰ ਗੱਲ ਮੈਂ ਜਮਾ ਸਿੱਧੀ ਉਹ ਕਰਦਾ ਜਲੇਬੀ ਵਰਗੀ। ਤੁਸੀਂ ਕਿੱਥੇ ਲੈ ਕੇ ਆਏ? ਸਾਡੇ ਪਿੰਡ ਦੇ ਵਿੱਚ ਨਾ ਇੱਕ ਖੰਡਰ ਹੈ, ਉਹ ਖੰਡਰ ਦੇ ਵਿੱਚ ਚਮਗਿੱਦੜ ਹੀ ਚਮਗਿੱਦੜ ਨੇ। ਇਹ ਤਾਂ ਕੁਛ ਵੀ ਨਹੀਂ, ਜੇ ਤੂੰ ਆਖੇ ਮੈਂ ਤੇਰੇ ਵਾਸਤੇ ਚਿੜੀਆਂ ਦਾ ਦੁੱਧ ਵੀ ਲੈ ਆਵਾਂ। Hi darling, you are so sweet. ਆਏ, ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ। ਤੂੰ ਐਂ ਦੱਸ, ਕੱਲ ਨੂੰ ਕੀ ਬਣਾਵਾਂ? ਕੋਬਰੇ ਦਾ ਸੂਪ। ਫਿਰ ਨਾ ਕੱਲ ਤੁਹਾਨੂੰ ਮੈਂ ਕੋਬਰੇ ਦਾ ਸੂਪ ਬਣਾਉਣਾ ਦੱਸੂਗੀ। ਕੋਬਰੇ ਦਾ ਸੂਪ? ਨਾ ਉਹਦੇ ਵਿੱਚ ਜ਼ਹਿਰ ਨਹੀਂ ਹੁੰਦਾ, ਉਹ ਤਾਂ ਸਿਰ ਚ ਹੁੰਦਾ। ਅੱਛਾ, ਉਹ ਸਿਰ ਹੀ ਤੁਸੀਂ ਕੱਢ ਦਿੰਦੇ ਹੋ? ਓਏ ਹੋਏ, ਮੈਂ ਤੇਰੇ ਵਾਸਤੇ ਕੋਬਰੇ ਦਾ ਮੀਟ YouTube ਤੋਂ ਬਣਾਉਣਾ ਸਿੱਖ ਲੂੰਗਾ। ਤੁਸੀਂ ਮੈਨੂੰ ਕਿੰਨਾ ਲਵ ਕਰਦੇ ਹੋ। ਪਿਆਰ ਤਾਂ ਮੈਂ ਤੈਨੂੰ ਬਹੁਤ ਕਰਦਾ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਤੈਨੂੰ ਪਿਆਰ ਕੀਤਾ। ਬਸ ਹੁਣ ਤੂੰ ਕੋਈ ਕੰਮ ਨਹੀਂ ਕਰਨਾ, ਬਸ ਸਾਰਾ ਦਿਨ ਆਰਾਮ ਨਾਲ ਮੰਜੇ ਦੇ ਉੱਤੇ ਪੈਰ ਰੱਖ ਕੇ ਬੈਠੀ ਰਹਿਣਾ। ਪੈਰਾਂ ਨੂੰ ਮੈਲ ਨਹੀਂ ਲੱਗਣ ਦੇਣੀ। ਹਾਂ, ਤੇਰੀ ਤਾਂ ਮੈਂ ਮੰਜੇ ਤੇ ਬੈਠੀ ਦੀ ਸੇਵਾ ਕਰੂ ਮਹਾਰਾਣੀਆਂ ਵਾਂਗੂ। ਆ ਤਾਂ ਸੂਪ ਤਾਂ ਕੁਛ ਵੀ ਨਹੀਂ, ਮੈਂ ਤਾਂ ਸੂਪ ਬਹੁਤ ਸਵਾਦ ਬਣਾਇਆ ਕਰੂ। ਆ ਲੈ ਕਰ ਟੇਸਟ। ਸੋ ਯਮੀ। ਓਏ ਮੈਂ ਵੀ ਪੀ ਕੇ ਦੇਖਦਾ। ਓਏ ਮੈਂ ਕੱਲ ਨੂੰ ਪੀਊਂਗਾ, ਕੱਲ ਨੂੰ ਪੀਊਂਗਾ। ਲੈ ਤੂੰ ਪੀ ਲੈ। ਇਟਸ ਡਿਲੀਸ਼ੀਅਸ। ਬਾਹਰ ਨਿਕਲ, ਤੂੰ ਸਾਨੂੰ ਬਰਬਾਦ ਕਰਕੇ ਰੱਖਤਾ। ਨਾ ਕੀ ਗੱਲ ਵਾ, ਕਿਵੇਂ ਚੜਕਾ ਤੜਕਾ ਸੰਗ ਪਾੜਿਆ ਇੱਥੇ? ਮੇਰੀ ਗੱਲ ਸੁਣ, ਉਹ ਚੀਨਣ ਨੂੰ ਜਿੱਥੋਂ ਲੈ ਕੇ ਆਈਆਂ ਉੱਥੇ ਛੱਡ ਕੇ ਆ। ਲੈ ਵਿਕਿਆ ਮਾਲ ਕਦੇ ਵਾਪਸ ਨਹੀਂ ਹੁੰਦਾ, ਨਾਲੇ ਚਾਈਨਾ ਦੇ ਮਾਲ ਦੀ ਕੋਈ ਗਾਰੰਟੀ ਨਹੀਂ। ਵਿਆਹ ਕੀਤਾ ਵਿਆਹ, ਉਹ ਤੂੰ ਆਪਦੇ 50,000 ਦੀ ਖਾਤਰ ਸਾਡੀ ਇੱਜ਼ਤ ਮਿੱਟੀ 'ਚ ਰੋਲ ਕੇ ਰੱਖਦੀ। ਮੇਰਾ ਤਾਂ ਬਿਜ਼ਨਸ ਹੀ ਆ। ਆ ਮੈਨੂੰ ਪਤਾ ਤੇਰੇ ਬਿਜ਼ਨਸ ਦਾ, ਕਿਹੜਾ ਬਿਜ਼ਨਸ ਕਰਦੀਆਂ ਤੂੰ? ਤੀਵੀਆਂ ਸਪਲਾਈ ਕਰਦੀਆਂ, ਤੀਵੀਆਂ ਵੇਚਦੀਆਂ ਤੂੰ? ਵਾ ਕੀ ਕਹਿੰਦਾ ਵੇ ਬਿੱਲਿਆ, ਯਾਰ ਦੱਸ ਜਿਹੜੀਆਂ ਕਿ ਤੂੰ ਤਾਂ ਗਾਉਣ ਨਹੀਂ ਜਾਣਦਾ ਹੈ, ਕਿਹੜੀ ਜ਼ਮੀਨ ਤਾਂ ਤੂੰ ਸਿੱਤਰ ਨਹੀਂ ਖਾਦੇ? ਜਾਣਦੇ ਆ ਤੈਨੂੰ ਵੱਡੀ ਸਤੀ ਸੁਮਿਤਰੀ ਨੂੰ, ਗੋਲੂ ਵਿਗਾੜ ਤੂੰ ਲੁੱਟ ਕੇ ਖਾ ਗਈ। ਮਾਰ ਕੋ ਅੰਦਰ ਦੱਬ ਤੂੰ ਭੈਣ ਦੇ ਖਾਸ ਮਾਰੂ, ਕਰਦੇ ਕੀ ਆ? ਤੈਨੂੰ ਤੇ ਚੀਨ ਨੂੰ ਨਾ ਚੀਨ ਦਾ ਬਾਰਡਰ ਟਪਾ ਕੇ ਆਵਾਂਗੇ। ਜੇ ਇੰਨੀ ਅਣਖਾਲੇ ਹੋ ਨਾ ਤਾਂ ਆਪ ਤੇ ਬੁੜਦਾ ਜਾ ਕੇ ਗੋਟਾ ਲਾਹੋ ਗੋਟਾ। ਨਾ ਮੇਰੀ ਗੱਲ ਸੁਣਨੀ, ਉਹ ਬਿਮਾਰੀ ਤਾਂ ਸਾਡੀ ਪੱਲੇ ਪਾਉਣੀ ਸੀ, ਜਿਉਂਦੇ ਜਾਨਵਰਾਂ ਨੂੰ ਖਾ ਜਾਂਦੇ ਜਿਹੜੀ। ਤੂੰ ਦੇ 50,000, ਤੈਨੂੰ ਕਰਾ ਦਿੰਦੀ ਆ ਟੋਪ ਦਾ ਰਿਸ਼ਤਾ 50,000 ਚ, ਤੇ ਹੋਰ 50 ਚ ਆ ਜਾਂਦੀ ਹੈ ਬਿਲਕੁਲ। ਆ ਤਾਂ ਗੱਲ ਹੀ ਬਣ ਗਈ ਫੇਰ। ਓਏ ਆਪਾਂ ਇੱਥੇ ਲੜਨ ਆਇਆ? ਖੂਨ ਪੀ ਜਾਗਾ ਤੇਰਾ, ਖੂਨ ਪੀ ਜਾਗੇ ਅਸੀਂ ਤੇਰਾ। ਹੈ ਵੱਡੀ ਆਈ ਆ, ਹੈ ਅੱਜ ਦਾ ਗਾਟਾ ਲਾ ਕੇ ਜਾਵਾਂਗੇ। ਓ ਪੰਜੇ ਆ ਜਾਓ ਆ ਜਾਓ, ਕੋਈ ਫਾਇਦਾ ਨਹੀਂ, ਮੈਂ ਲਾਲਾ ਸਾਹਿਬ ਉਹ ਔਰਤਾਂ ਦੀ ਥਾਂ ਤੇ ਬਿਲਕੁਲ ਸਹੀ ਆ ਜਾਓ। ਚਲੋ ਚਲੋ ਮੋੜੋ ਨਾ, ਚਲੋ ਚਲੋ ਚਲੋ, ਹੀ ਜਨਾਨੀ ਦੇ ਮੂੰਹ ਨਹੀਂ ਲੱਗੀ ਨਾ ਹੁੰਦਾ, ਚਲੋ ਚਲੋ ਚਲੋ।
चलो आ जाओ जाओ तू सही आ मैं लाला साउतरा आ देखो भी मैं कहना भी बंतो दा दे विच कोई कसूर नहीं ओदी बेचारी दी दुकानदारी आ आ फुद्दू जिया स्कीमा पे कोले रखा कर समझ गया ओहो भाई थोड़े जान तो बाद मैं सोचा भी बंतो बेचारी बिल्कुल सही आपदी था ते अच्छा जे साडे च कोई मर जांदा फिर पुत्र फिर भी मैं ही गल कहनी सी भी थोड़ा किसी का कोई कसूर नहीं ना बेचारी बंतो का कसूर आ वैसे की गल आ कसूर मेरा भी कोई नहीं ना ना मामा हैगा ता दादा साडा गलती आ ओए होए ओए थोड़ी मां उन टाइम ना रोटी नहीं सी दिंदी ਤੁਹਾਡੇ ਦਾਦੇ ਨੂੰ ਕੋਈ ਤੱਤੀ ਚਾਹ ਕੋਈ ਪਾਣੀ ਨਹੀਂ ਸੀ ਫੜਾਉਂਦੀ ਹੈ ਬਈ ਗ੍ਰਹਿਆਂ ਦੇ ਮੁਤਾਬਕ ਨਾ ਕੈਲਾ ਆਪਦੀ ਥਾਂ ਤੇ ਬਿਲਕੁਲ ਸਹੀ ਆ ਆ ਸਾਰੀ ਪੌੜੇ ਦੀ ਜਾਨਾ ਚਮਕਿੱਦੜਾ ਦਾ ਸੂਪ ਪੀਣੀ ਹੈ ਬਿਲਕੁਲ ਗਲਤ ਆ ਉਹ ਬਗਾਨੇ ਮੁਲਕ ਦੇ ਵਿੱਚ ਉਹ ਚੀਨਨ ਨੂੰ ਵਿਚਾਰੇ ਨੂੰ ਸਾਰੇ ਦੀ ਲੋੜ ਸੀ ਪੈਸੇ ਦੀ ਲੋੜ ਸੀ ਸਾਰਾ ਮਿਲਿਆ ਉਹਨੂੰ ਕਿਹੜਾ ਆ ਤੁਹਾਡਾ ਬੁੜਾ ਫੜੁੱਸ ਆ ਚੀਨਨ ਆਪਦੀ ਥਾਂ ਤੇ ਵਿਚਾਰੀ ਬਿਲਕੁਲ ਸਹੀ ਆ ਉਹ ਫੇਰ ਗਲਤ ਕੌਣ ਹੈ ਗਲਤ ਕੌਣ ਹੈ ਓਏ ਇਹ ਤਾਂ ਮੈਂ ਸੋਚੀ ਜਾਨਾ ਉਹ ਮੈਨੂੰ ਐ ਦੱਸ ਤੇਰੀ ਕੋਈ ਸਕੀਮ ਪਾਸ ਹੋਈ ਹੈ ਕਿ ਨਹੀਂ ਓਏ ਲੱਤ ਭਵਾਂ ਮੇਰੀ ਵਿੰਕੀ ਆ ਪਰ ਗੱਲ ਮੈਂ ਜਵਾਬ ਸਿੱਧੀ ਕਰਦਾ ਓ ਟੀਚਕ ਮਾਮਾ ਤੂੰ ਸਿਰਫ ਭੌਂਕਣਾ ਜਾਣਦਾ ਤਾਂ ਮੈਨੂੰ ਇਹ ਕੁਝ ਕਰਨਾ ਚਾਲੀ ਚੁੱਲਾ ਛੇਤੀ ਵਿਹਲਾ ਕਰ ਸੁੱਜੇ ਮੂੰਹ ਵਾਲੀਏ ਨਾਲੇ ਗੱਲ ਸੁਣ ਜੇ ਆਹੀ ਗੰਦ ਬਲਾ ਖਾਣੀਆਂ ਨੇ ਤਾਂ ਆਪਣੀ ਟਿੰਡ ਫੜੀ ਬਾਹਰ ਲੈ ਘਰੇ ਲੈ ਜਾਓ ਚੱਕ ਕੇ ਕਿੱਥੇ ਘਰ ਨੂੰ ਹੱਡਾ ਰੋੜੀ ਬਣਾ ਛੱਡਿਆ ਬੈਤਲ ਨੇ ਚਾ ਚਾ ਆਪਣਾ ਕੰਮ ਕਰ ਮੈਂ ਛੋਟੇ ਲੋਕਾਂ ਕੇ ਮੂੰਹ ਨਹੀਂ ਲੱਗਦੀ ਚੋ ਚੋ ਗ੍ਰੈਂਡ ਕੀ ਕਿਹਾ ਸੀ ਨੀ ਛੋਟੇ ਲੋਕਾਂ ਦੇ ਮੂੰਹ ਨਹੀਂ ਲੱਗਦੀ ਹੈ ਨੀ ਸਾਰਾ ਤਾਂ ਮੇਰਾ ਬੜਾ ਚੁੱਲੜੀਆ ਸਰਦਾਰ ਹੈ ਹੈ ਜਿਹਦੇ ਨਿੱਤ ਮੂੰਹ ਲੱਗਦੀ ਹੈ ਮੈਂ ਇਸ ਘਰ ਕੀ ਮਾਲਕਿਨ ਹੂੰ ਯੂ ਡਰਟੀ ਵੂਮਨ ਓ ਜਾ ਜਾ ਕੱਲ ਦੀ ਭੂਤ ਨਹੀਂ ਸਿਵਿਆ ਚੱਦ ਕੁੱਤੀ ਕਿਸੇ ਥਾਂ ਦੀ ਆ ਗਈ ਘਰ ਨੂੰ ਉਜਾੜਨ ਤੁਹਾਨੇ ਮੁਝੇ ਭੂਤ ਨਹੀਂ ਕਹਾ ਉਹੀ ਮੂੰਹ ਛਕੇ ਫੋਈ ਹਾਂ ਤੈਨੂੰ ਕਿਹਾ ਭੂਤ ਨਹੀਂ ਕੁੱਤੀ ਹੈ ਕਿੱਥੇ ਸਾਡੇ ਘਰ ਨੂੰ ਉਜਾੜਨ ਆ ਗਈ ਚੋ ਕੁੱਤੀ ਉਹੀ ਮੂੰਹ ਛਕੀ ਪੂਈ ਹਾਏ ਚੀਨੀ ਚਗਾਲ ਨੀ ਤੇਰੀ ਚਿੱਕੀ ਪੂਈ ਤੇਰੀ ਮਾਂ ਦੀ ਚਿੱਕੀ ਪੂਈ ਤੇਰੀ ਭੈਣ ਦੀ ਚਿੱਕੀ ਪੂਈ ਤੁਹਾਡੇ ਖਾਨਦਾਨ ਦੀ ਚਿੱਕੀ ਪੂਈ ਨੀ ਮੈਂ ਤਾਂ ਲੱਤ ਤੇ ਲੱਤ ਧਰ ਕੇ ਪਾੜ ਦੂੰ ਚੜੇਲ ਜਨਾਨੀ ਨੂੰ ਉਹੀ ਮੂੰਹ ਚਿੱਕੀ ਪੂਈ ਖਰਜਾ ਤੇਰੀ ਚਿੱਕੀ ਪੂਈ ਨੂੰ ਲਾਮਾ ਅੱਗ ਆ ਜਾ ਤੈਨੂੰ ਮੈਂ ਕਰਾਂ ਸਿੱਧੀ ਤੈਨੂੰ ਆਹੋ ਆ ਤੈਨੂੰ ਵੱਡੀ ਆਈ ਹੈ ਘਰ ਦੀ ਨੰਬਰਦਾਰ ਨਹੀਂ ਬਣਨੀ ਤੂੰ ਖਰਜਾ ਤੈਨੂੰ ਮੈਂ ਕਰਾਂ ਤੈਨੂੰ ਤੋਰਾ ਤੈਨੂੰ ਚੀਨਾ ਨੂੰ ਤੈਨੂੰ ਡਰ ਗਿਆ ਹੋਣਾ ਕੋਈ ਹੋਰ ਹੈ ਤੇ ਤੋਂ ਤੈਨੂੰ ਖਰਚ ਖੇਟਾ ਉਸਨੇ ਖਾਇਆ ਤਾਂ ਮਾਈ ਨੇਮ ਇਸ ਡਸ ਸੂਚੀ ਅਜਾਨੀ ਚੁਜੀ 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 ਗੈਟ ਆਊਟ ਆ ਸੋਮਰ ਬੋਟੇ ਮਹਾਰਾਜ ਦੀ ਗੁਰਦਾਰ ਪੱਥੇ ਲੋਕ ਦਾ ਹੋ ਜੇ ਹਜੇ ਛੋਟੇ ਕਰੇ ਕੰਜਰ ਖਾਨੇ ਨਾ ਕਿਸੇ ਦੇ ਘਰੇ ਨਹੀਂ ਹੈਗਾ ਜੋ ਰਿਸ਼ਤੇ ਕਰਾਇਆ ਮੈਂ ਪਿੰਡ ਚ ਉਹ ਦੱਸੋ ਹੁਣ ਸਰਪੰਚ ਸਾਹਿਬ ਨੂੰ ਤੁਹਾਡਾ ਰੌਲਾ ਕੀ ਹੈ ਸਾਡਾ ਰੌਲਾ ਇਹ ਹੈ ਜੀ ਆ ਜਿਹੜੀ ਚੜੇਲ ਖੜੀ ਹੈ ਇਹਨਾਂ ਨੇ ਮੇਰੇ ਟੱਬਰ ਦੇ ਹੱਥ ਚੱਕਿਆ ਬਾਪੂ ਅਸੀਂ ਤੇਰੇ ਟੱਬਰ ਨਹੀਂ ਓ ਸ਼ਟ ਅਪ ਮਾਈ ਯੋਰ ਲੈਂਗੁਏਜ ਨਾਟ ਇਗਾ ਹੈ ਚਿੱਕੀ ਮੁੱਕੀ ਮੁੱਕੀ ਚਿੱਕੀ ਪਾਈ ਦੇਖੋ ਸਰਪੰਚ ਜੀ ਇਹਨੇ ਮੈਨੂੰ ਚੀਨੀ ਚਗਾਲ ਕੱਢੀ ਉਹ ਤੈਨੂੰ ਕਿਵੇਂ ਪਤਾ ਭਾਈ ਇਹਨੇ ਚੀਨੀ ਚਗਾਲ ਕੱਢੀ ਦੇਖੋ ਜੀ ਸਾਨੂੰ ਪਿਆਰ ਦੀ ਭਾਸ਼ਾ ਸਮਝ ਆਵੇ ਚਾਹੇ ਨਾ ਆਵੇ ਪਰ ਗਾਲਾਂ ਤਾਂ ਸਾਡੇ ਹਿੱਕ ਤੇ ਜਾ ਕੇ ਵੱਜਦੀਆਂ ਨੇ ਫਿਰ ਮੈਂ ਵੀ ਜੈਲਦਾਰਾਂ ਦੀ ਧੀ ਐ ਸਾਰੀਆਂ ਭਾਸ਼ਾਵਾਂ ਜਾਣਦੀ ਐ ਭਾਈ ਗੱਲ ਨੂੰ ਵਧਾਓ ਨਾ ਨਿਬੇੜੋ ਮੈਂ ਆਪਣੇ ਹਿੱਸੇ ਦੀ ਜ਼ਮੀਨ ਸੂਜੀ ਦੇ ਨਾਲ ਕਰਾਉਣ ਲੱਗਿਆ ਕੰਨ ਖੋਲ ਕੇ ਸੁਣ ਲਓ ਸਾਰੇ ਤੂੰ ਤੂੰ ਮੇਰੀ ਮਾਤਿਆ ਉਹ ਚਾਚਾ ਭਰੀ ਪੰਚਾਇਤ ਚ ਕਿਉਂ ਜਲੂਸ ਕੱਢੀ ਜਾਂਦਾ ਅਰੇ ਕੁੱਤੀ ਚੜੈਣ ਲਈ ਵਜਾ ਮੈਨੂੰ ਗਾਲਾਂ ਕੱਢੀਆਂ ਮੰਮੀ ਮੈਨੂੰ ਮਾਫ ਕਰ ਦੇ ਮੰਮੀ ਸਾਡੇ ਨਿੱਕੇ ਨਿੱਕਿਆਂ ਦੀ ਮਾਂ ਮਰ ਗਈ ਸੀ ਅਸੀਂ ਮਾਂ ਬਾਰੇ ਹੋ ਗਏ ਰੱਬ ਨੇ ਸਾਨੂੰ ਗੋਲ ਮਟੋਲ ਜੀ ਮੰਮੀ ਦੇਤੀ ਮੰਮੀ ਤੇਰੇ ਪੈਰਾਂ 'ਚ ਜੰਨਤ ਹੈ ਤੇਰੇ ਪੈਰ ਕਿੱਥੇ ਨੇ ਸਾਰੇ ਲੋਕਾਂ 'ਚ ਥੂ ਥੂ ਹੋ ਗਈ ਮੈਨੂੰ ਮਾਫ ਕਰ ਦੇ ਮੰਮੀ ਮਾਫ ਕਰ ਦੇ ਸੰਤਰੇ ਰਲ ਮਿਲ ਕੇ ਰਹੋ ਆਪਦੀ ਸੱਸ ਤੋਂ ਮਾਫੀ ਮੰਗ ਸਰਪੰਚ ਸਾਹਿਬ ਸਿੰਦਰ ਵੱਡੀ ਹੈ ਜੀ ਤੇ ਆਹ ਸੂਜੀ ਛੋਟੀ ਹੈ ਜੀ ਚੱਲ ਸੂਜੀ ਮਾਫੀ ਮੰਗ ਸੌਰੀ ਨੂਰਾਨੀ ਨਾ ਨਾ ਮੰਮੀ ਇਹ ਕਿਵੇਂ ਹੋ ਸਕਦਾ ਹੈ ਸਿੰਦਰੇ ਮਾਫੀ ਮੰਗ ਮੰਮੀ ਤੋਂ ਮਾਫੀ ਮੰਗ ਹਾਂ ਪ੍ਰਾਹੁਣਾ ਆਪਦੀ ਥਾਂ ਤੇ ਸਹੀ ਹੈ ਜਮਾ ਮੈਂ ਵੀ ਸੌਰੀ ਆ ਮਦਰਲਾ ਚੱਲ ਮਾਫ ਕਰ ਦੇ
ਹੁਣ ਸਾਡੀਆਂ ਖੁੱਲ ਗਈਆਂ ਅੱਖਾਂ, ਇਹਨਾਂ ਨੂੰ ਹੋ ਗਈ ਰਿਸ਼ਤੇ ਦੀ ਪਛਾਣ। ਕਹਿੰਦੇ ਹੁੰਦੇ ਨਾ ਬਈ ਜਿਹੜਾ ਸ਼ਾਮ ਨੂੰ ਘਰੇ ਮੁੜ ਆਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇ। ਲਓ ਜੀ ਸਾਡੇ ਪਰਿਵਾਰ ਦੀ ਹੋ ਗਈ ਸਹਿਮਤੀ, ਠੀਕ ਹੈ ਜੀ। ਓਏ ਹੁਣ ਤਾਂ ਨੀ ਖੰਜੇ ਨਾਲ ਗੁੱਸੇ, ਠੀਕ ਹੈ। ਲਓ ਜੀ ਪੰਚਾਇਤ ਆਪਦੀ ਥਾਂ ਤੇ ਸਹੀ ਆ, ਟੱਬਰ ਆਪਦੀ ਥਾਂ ਤੇ ਸਹੀ ਆ, ਹੈ। ਮੈਂ ਕਹਿੰਦਾ ਹੁਣ ਨਾ ਵੀ ਲੱਤ ਭਵਾਂ ਮੇਰੀ ਵਿੰਗੀ ਆ, ਪਰ ਗੱਲ ਮੈਂ ਜਮਾ ਸਿੱਧੀ ਕਰਦਾ ਜਿਵੇਂ ਪਿਆ। ਚਲ ਚੱਲੀਏ ਸਾਰੇ, ਚੰਗਾ ਜੀ ਸਤਿ ਸ਼੍ਰੀ ਅਕਾਲ। ਰੋਡੂ ਪੁੱਤ, ਦਾਦੇ ਨੇ ਤੁਹਾਡੇ ਨੇ ਸਾਰਾ ਘਰ ਖਰਾਬ ਕਰ ਰੱਖਿਆ। ਚੁੱਪ ਕਰਕੇ ਉਹਦਾ ਘੁੱਗਾ ਚਿੱਤ ਕਰ ਦੋ, ਸਮਝ ਗਿਆ ਮੇਰੀ ਗੱਲ? ਹੈ, ਆਪਾਂ ਚੱਲਾਂਗੇ ਸਾਰੇ ਜਣੇ ਬੁਰੀ ਚ ਪਾ ਕੇ ਕੁੱਟਾਂਗੇ ਮੇਰੇ ਸਾਲੇ ਨੂੰ। ਪ੍ਰਾਹੁਣਾ ਸਾਹਿਬ, ਬੁੜੇ ਨੂੰ ਚੁੱਪ ਕਰਕੇ ਗੱਡੀ ਚੜਾ ਦੇ, ਅੱਜ ਵਾਕ ਬੈਠਿਆ ਇਹਨਾਂ ਦੇ ਹਿੱਸੇ ਕੁਝ ਆਜੂਗਾ। ਜੇ ਉਹਨੇ ਚੀਨਣ ਜੀ ਨੂੰ ਸਾਰਾ ਕੁਝ ਦਿੱਤਾ ਨਾ, ਸਾਡੇ ਪੱਲੇ ਕੱਖ ਨੀ ਰਹਿਣਾ। ਤੋਪਾਂ, ਗ੍ਰਨੇਡ, ਗੰਡਾਸੇ, ਟਕੂਏ, ਜੋ ਕੁਛ ਮਿਲਦਾ ਚੱਕ ਲਓ। ਲੱਤ ਭਵਾਂ ਮੇਰੀ ਵਿੰਗੀ ਆ, ਪਰ ਗੱਲ ਮੈਂ ਐਨ ਸਿੱਧੀ ਕਰਦਾ ਜਲੇਬੀ ਵਾਂਗੂ। ਹਾਂ, ਸਾਰੀ ਪੰਚਾਇਤ ਵਿੱਚ ਜਲੂਸ ਨਿਕਲ ਗਿਆ। ਉਹ ਜਲੂਸ ਭਾਈ ਆਪਦੀ ਜਗ੍ਹਾ ਤੇ ਬਿਲਕੁਲ ਸਹੀ ਆ। ਨਾ ਮਾਮਾ, ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਲੱਗੇ ਨਹੀਂ ਰਹੇ। ਸਾਰੇ ਲੋਕਾਂ 'ਚ ਥੂ ਥੂ ਹੋ ਗਈ। ਉਹ ਭਾਂਜੇ, ਨਾਮ ਖੱਟਣ ਵਾਸਤੇ ਨਾ ਬਦਨਾਮ ਹੋਣਾ ਪੈਂਦਾ। ਸਿੰਦਰੇ, ਇਹਨੂੰ ਚੁੱਪ ਕਰਾ ਲੈ, ਮੈਂ ਇਹਦੀ ਦੂਜੀ ਲੱਤ ਵੀ ਤੋੜ ਦੂੰ। ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਆ। ਉਹ ਪਰੇਸ਼ਾਨੀ ਆਪਣੀ ਜਗ੍ਹਾ ਤੇ ਸਹੀ ਆ, ਪਰ ਇਸ ਚੀਜ਼ ਦਾ ਨਾ ਇੱਕ ਹੱਲ ਹੈਗਾ। ਉਹ ਰਹਿਣ ਦੇ, ਉਹ ਰਹਿਣ ਦੇ, ਉਹ ਰਹਿਣ ਦੇ। ਸੁਣ ਤਾਂ ਲਓ ਕਿ ਮਾਮਾ ਕਹਿੰਦਾ ਕੀ ਹੈ। ਮਾਮਾ ਦੱਸ ਕੀ ਗੱਲ ਹੈ। ਓਏ ਓਏ, ਇਹਦੀ ਸਕੀਮ ਨੂੰ ਮੈਂ ਜਾਣਦਾ। ਬੁੜਾ ਭੀਸਰਿਆ ਫਿਰਦਾ ਹੈ, ਉਹਨੇ ਆਪਣੇ ਸਾਰੇ ਦੇ ਖੁੰਬਰ ਚ ਚਾਈਨਾ ਮੇਰੇ ਪਿਸਤੌਲਾਂ ਗੋਲੀ ਮਾਰ ਦੇਣੀ ਹੈ। ਓਏ ਹੋਏ ਪ੍ਰਾਹੁਣਾ, ਤੂੰ ਤਾਂ ਉਹੀ ਮੌਕ ਮਾਰਨ ਲੱਗ ਜਾਣਾ ਯਾਰ। ਓਏ ਲਾਤ ਦੀ ਖਾਤਰ ਇੰਨੀ ਕਿ ਕੁਰਬਾਨੀ ਦੇਣੀ ਪੈਂਦੀ ਆ। ਓ ਤੁਸੀਂ ਸਕੀਮ ਸੁਣੋ, ਰੋਡੂ ਨੇ ਤੈਨੂੰ ਮਾਰ ਦੇਣੀ ਆ ਗੋਲੀ। ਤੂੰ ਮਰ ਜਾਣਾ, ਪਿਸਤੌਲ ਬੁੜੇ ਦਾ, ਬੁੜਾ ਜੇਲ ਦੇ ਅੰਦਰ, ਉਦੋਂ ਬਾਅਦ ਚ ਬਚੀ ਚਾਈਨਾ ਮੇਡ, ਉਹਨੂੰ ਆ ਮੁੰਡਿਆਂ ਨੇ ਤੰਗ ਕਰ ਕਰਕੇ ਮਾਰ ਦੇਣਾ। ਕਿਵੇਂ ਪ੍ਰਾਹੁਣਿਆ, ਕਿਵੇਂ ਲੱਗੀ ਸਕੀਮ? ਸਕੀਮ ਤਾਂ ਤੇਰੀ ਬਹੁਤ ਵਧੀਆ ਹੈ। ਨਾ ਮੇਰਾ ਸਾਲਿਆ ਆਪਣੀ ਭਾਣਜੀ ਨੂੰ ਮੰਡੀ ਕਰਨੀ ਚਾਹੁੰਦਾ ਹੋਵੇ, ਤੂੰ ਦੇ ਕੁਰਬਾਨੀ, ਕਿਉਂਕਿ ਤੂੰ ਮੇਰੇ ਨਿਆਣਿਆਂ ਦੇ ਮਾਮੇ ਦਾ ਵੀ ਮਾਮਾ ਹੈ। ਹੈਂ, ਪਰੇਸ਼ਾਨ ਕਰ ਰੱਖਿਆ ਤੈਨੂੰ। ਦਫਾ ਜਾ ਤੂੰ, ਦਫਾ ਜਾ। ਕੋਈ ਨਾ ਕੋਈ ਨਾ, ਕੋਈ ਗੱਲ ਨੀ, ਖੰਘ ਵੀ ਠੀਕ ਹੋ ਜੂ, ਸਾਹ ਵੀ ਠੀਕ ਹੋ ਜੂ। ਤੈਨੂੰ 20 ਵਾਰੀ ਕਿਹਾ, ਉਹਦੇ ਹੱਥੋਂ ਨਾ ਲੈ ਕੇ ਖਾਇਆ ਕਰ, ਕੁਛ ਹਟਦੀ ਤਾਂ ਹੈ ਨੀ ਗੀ। ਸਾਗ ਦੀਆਂ ਭਰ ਭਰ ਕੇ ਦੋ ਬਾਟੀਆਂ ਖਾ ਗਈ, ਜਦੋਂ ਤੈਨੂੰ ਪਤਾ ਤੈਨੂੰ ਪੰਜਾਬੀ ਖਾਣਾ ਨਹੀਂ ਪਚਦਾ, ਆਪਦੀਆਂ ਉਹੀ ਸੱਪ ਸਲੂੰਡੀਆਂ ਖਾ ਲਿਆ ਕਰ, ਵਧੀਆ ਰਹੇਗੀ। ਕੋਈ ਗੱਲ ਨੀ, ਘਬਰਾ ਨਾ, ਜਿੱਥੇ ਮੈਂ ਤੇਰੇ ਤੇ ਪੈਸੇ ਲਾ ਦੇ, ਤੇਰੇ ਲਾਜ ਤੇ ਵੀ ਲਾ ਦੂੰਗਾ। ਮੰਮੀ, ਆ ਨਵੀਂ ਬੇਬੇ ਨੂੰ ਕੀ ਹੋ ਗਿਆ? ਬਿਮਾਰ ਹੈ, ਜੈ ਵੱਡੀ ਡਰਾਮੇ ਕਰਦੀ ਹੈ ਡਰਾਮੇ, ਮੈਨੂੰ ਲੱਗਦਾ ਦੁਬਾਰਾ ਸਰਵਿਸ ਹੋਣ ਵਾਲੀ ਹੈ। ਮੰਮੀ ਦੇਖੀ ਦੇਖੀ ਬਾਪੂ ਦਾ ਮੂੰਹ ਕਿਵੇਂ ਬਣਿਆ ਪਿਆ, ਜਿਵੇਂ ਹੁਣੇ ਅਟੈਕ ਆਉਣਾ ਹੁੰਦਾ। ਲੱਗਿਆ 50,000 ਰੁਪਇਆ ਪੂਰਾ ਨਹੀਂ ਹੋਇਆ, ਹੁਣ ਬਿਮਾਰੀ ਤੇ ਪਤਾ ਨਹੀਂ ਕਿੰਨੇ ਪੈਸੇ ਲੱਗਣਗੇ। ਕੋਈ ਗੱਲ ਨਹੀਂ, ਉਹ ਗਿਆ ਹੋਇਆ ਲੈਣ, ਆਉਣ ਵਾਲਾ ਹੀ ਆ। ਓਏ ਕੁੜਮਾ, ਆ ਗਏ, ਆ ਜਾ ਆ ਜਾ ਆ ਜਾ, ਉਹ ਵੇਖੋ ਕਿਵੇਂ ਪਈ ਆ। ਓਏ ਆ ਜਾ ਆ ਜਾ, ਲੰਘਿਆ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ। ਥੋੜੀ ਜਿਹੀ ਘਬਰਾਹਟ ਹੈ, ਮੈਨੂੰ ਲੱਗਦਾ ਸ਼ਰੀਕਾ ਦੀ ਨਜ਼ਰ ਲੱਗੀ। ਲੱਗੀ ਹੋਣੀ ਆ, ਥੋੜਾ ਜ਼ੋਰ ਦੋ ਨੇ। ਪਾਪਾ ਜੀ ਕੀ ਹੋ ਗਿਆ ਮੰਮੀ ਡਾਰਲਿੰਗ ਨੂੰ? ਉਹ ਥੋੜੀ ਜਿਹੀ ਘਬਰਾਹਟ ਹੈ, ਸਾਹ ਵੀ ਔਖਾ ਔਖਾ ਆਉਂਦਾ। ਆਹੋ, ਖੰਘ ਜੁਖਾਮ ਵੀ ਆ ਪਾਪੇ। ਓਏ ਆਹੋ, ਬੁਖਾਰ ਵੀ ਹੈ। ਆਹੋ ਹੈ, ਉਹ ਫਿਰ ਤਾਂ ਪਾਪੇ, ਮੰਮੀ ਨੂੰ ਕਰੋਨਾ ਹੋ ਗਿਆ। ਸਿੰਦਰੇ, ਮੰਮੀ ਨੂੰ ਕਰੋਨਾ ਹੋ ਗਿਆ, ਮੰਮੀ ਨੂੰ ਕਰੋਨਾ ਹੋ ਗਿਆ। ਕੁਛ ਨੀ ਹੋਇਆ,
खुशखबरी हां न्याणा हो नाला पियो बन नाला तू हां ओ मैं ना बच दी मैं ना बच दी